पहला या नड़िए मानड़ा गाय करें अपने कर होगी न माने सो नेड़े तन कमलिए बार क्या ढूंढे पैगिया दे सलाहिया नैनी भाव का कर सिगारो ता सो अगण जानिए लगी जा सो तरे प्यारो यानी बाली क्या करे जा तन कंत न पावे करण भला करे बोधे रह साधन मैं न पावे बिन कर्मा किच पाइए नाही जे वो तेरा तावै लाभ लो अहंकार की माती माया मैं सुमाणी निवाती सो पाइए नाही भई कामण आणी जाय भयो सो हाकणी वाहे किन्नी बाती सो पाइए जो कुछ करे सो भला करमानी है हिकमत हुकम जगाई है जाके प्रेम पदार्थ पाई है तो चरणी चितलाई है सो कह सो की जय तनु मनो दी जय ऐसा परम लाई है ऐव कह सो अग्नि भैण निवाती सो पाई है आप गवाई है ता सो पाई है और किसी चतराई सो नदर कर देख सो दिन लेख कामण नौनक पाई अपने कंत प्यारी सा सो आगण नानक सा सबराई ऐसे रंगराती सहज की माती अनस भय समाणी सुंदर सह सुरूप जखना कहे सा सियाणी सुही महला पहला कौन तराजी कौन तला दर कौन तला बलावा कौन गुरु पै देख्या लेवा कह पै मुल करावा मेरे लाल जियो तेरा अंत न जाना तू जल सर मैल भर पुर लेना तू आपे सर्व समाणा रहाओ मन दराजी चित रात्रि सेव सराब कमावा काठी पीतर सौ सो दोली इन विच तरावा आपे गंडा दौलत राजी आपे दोलन हारा आपे देखे आपे बूझे आपे है वणजारा अंतला नील जात परदेसी घनिया वेतल जावे ताजी संगत नानक रहता क्यों कर मूड़ा पावे एक ओंकार सतनाम करता पुरख निरपा निरवैर अकाल मूर्त जूनी सैभं गुर प्रसाद राग बलावल महला पहला चौपदे कर पहला तू सुल्तान कहा मिया तेरी गमन बढ़ाई जो तू दे सो कहा स्वामी मैं मूर्ख कह न जाई तेरे गुण गावा दे बजाई जैसे सच मैं रहो रजाई रहाओ जो कछुआ सब कुछ तुझे तेरी सब सुनाई तेरा अंत न जाना मेरे साहेब हो मैं अंदरे क्या चतराई क्या हो कदी कथे का देखा मैं कथन कथन जाई जो तुझ पावे सोई आगा दिल तेरी बड़े आई एते गुगर हो बैगाना पौपा संताई भगत नानक जे होएगा ता कसम नौ ना जाई बलावल महला पहला मन मंदर धन बेस कलंदर गढ़ी तीर्थ नावा एक शब्द मेरे प्राण वास्ते बहुत जन्म नावा मन विद्या दयाल देती मेरी माई गुण जाने पीर बराई हम नाही चंत बराई रहो अगम गोचर आलख यो वाह।
वाहे गुरु गगन में थाल रव चंद्र की सन ताल कमल गगन चंद्र मोती तू वाले आनंद पवन चंद्र सागर गगन राय तुलंत ज्योति कैसी आरती हो पवन ठंडा तेरी आरती कान हता शब्द वजन तेरी I'm
ਰਾਜਨ ਕੋਈ ਸੰਗੇਰੀ ਕਰਕੇ ਕੀ ਹਨ ਜੰਗੀ ਜਨਾ ਲੇ ਵਰਨੀ ਗੋਪਾਲ ਤੇਰਾ लोग चुन का होए गई सुरपद को दे राज दान बुमारे अपेख इने संतन पाज जाते ਜਾਏ ਹਰ ਹਰ ਨਾਮ ਤੱਕ ਜਾਏ ਹਰੇ ਹੈ ਰਾਮਦਾਸ ਸਰ
ਨਾਦ ਕਰਨ ਸੁਣੀ ਨਾਦ ਕਰਨ ਮੁਦ ਸਾਰਿਆ ਵਾਵਾ ਕਰਨ ਮੁਦ ਸਾਰਿਆ ਵਾਵਾ ਰਹਿਣ ਜਪੈ ਨਾ ਨਾਮ ਰਹਿਣ ਜਪੈ ਨਾ ਨਾਮ ਦਿਲ ਦਿਲ ਕਰ ਕੱਟੀ ਹੈ ਵਾਵਾ ਦਿਲ ਦਿਲ ਕਰ ਕੱਟੀ ਹੈ ਵਾਵਾ ਗੋਬਿੰਦ ਰਾਏ ਹਰਾਂਗਾ ਬਿਸਰਾ ਗੋਬਿੰਦ ਰਾਏ ਗੋਬਿੰਦ ਸੱਚੀ ਹੈ ਵਾਵਾ ਗੋਬਿੰਦ ਸੱਚੀ ਹੈ ਵਾਵਾ ਜਾਤ ਮੰਗੈ ਦਾਨ ਜਾਤ ਮੰਗੈ ਦਾਨ ਦਾਨ ਦੇ ਪਿਆਰਿਆ ਵਾਵਾ ਦੇ ਪਿਆਰਿਆ ਵਾਵਾ ਦੇਵਨ ਹਾਰ ਦਤਾਰ ਦੇਵਨ ਹਾਰ ਦਤਾਰ ਮੈਂ ਜਾਈ ਮੂਲ ਖੁੱਟਣ ਜਾਈ ਮੂਲ ਨਾਨਕ ਸ਼ਬਦ ਨਾਨਕ ਸ਼ਬਦ ਅਪਾਰ ਕਿਨ ਕਮ ਕਿਰਤਾਰਿਆ ਵਾਵਾ ਕਿਨ ਕਮ ਕਿਰਤਾਰਿਆ ਵਾਵਾ ਕੀਤਾ ਲੋੜੀਏ ਕੰਮ ਕੀਤਾ ਲੋੜੀਏ ਕੰਮ ਸੋਹਰ ਸਵਾਰ ਕਾਟ ਦੇ ਸਵਾਰ ਸਤਿਗੁਰ ਸਚਸਾਖੀ ਹੈ ਵਾਵਾ ਸੰਗ ਨਿਧਾਨ ਸੰਤ ਸੰਗ ਨਿਧਾਨ ਅਮ੍ਰਿਤ ਚਾਖੀ ਹੈ ਵਾਵਾ ਅਮ੍ਰਿਤ ਚਾਖੀ ਹੈ ਵਾਵਾ ਪੰਜ ਮਿਹਰਬਾਨ ਭੈ ਪੰਜ ਮਿਹਰਬਾਨ ਦਾਸ ਕੀ ਰਾਹ ਗਾਏ ਨਾਨਕ ਹਰ ਗੁਣ ਗਾਏ ਅਲਖ ਪ੍ਰਭ ਨਾਥੀਏ ਵਾਵਾ ਅਲਖ ਪ੍ਰਭ ਨਾਥੀਏ ਵਾਵਾ ਸਤਿਗੁਰ ਹੋਏ ਦਿਆਲ ਸਤਿਗੁਰ ਹੋਏ ਦਿਆਲ ਸਤਿਗੁਰ ਪੂਰੀਏ ਵਾਵਾ ਸਤਿਗੁਰ ਪੂਰੀਏ ਵਾਵਾ ਸਤਿਗੁਰ ਹੋਏ ਦਿਆਲ ਸਤਿਗੁਰ ਹੋਏ ਦਿਆਲ ਸਤਿਗੁਰ ਹੋਏ ਦਿਆਲ ਸਤਿਗੁਰ ਹੋਏ ਦਿਆਲ ਸਾਜਮ ਸਾਜਲ ਕਿਹਾਵਾ ਸਤਿਗੁਰ ਹੋਏ ਦਿਆਲ ਸਤਿਗੁਰ ਹੋਏ ਦਿਆਲ ਸਤਿਗੁਰ ਹੋਏ ਦਿਆਲ ਸਾਨਵ ਦਿਲ ਪਾਈਏ ਵਾਵਾ ਸਾਨਵ ਦਿਲ ਪਾਈਏ ਵਾਵਾ ਸਤਿਗੁਰ ਹੋਏ ਦਿਆਲ ਸਤਿਗੁਰ ਹੋਏ ਦਿਆਲ ਸਾਨਵ ਸਮਾਈਏ ਵਾਵਾ ਸਾਨਵ ਸਮਾਈਏ ਵਾਵਾ ਰਾਮ ਕਲਿਮਾ ਲਾਤੀ ਜਾਨੰਦ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੇ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਦਾ ਪਾਇਆ ਸਹਿਜ ਜੀ ਮਨ ਦੀਆਂ ਵਧਾਈਆਂ ਪਰਵਾਰ ਪੜੀਆਂ ਸ਼ਬਦ ਦਾ ਬਣਾਈਆਂ ਸਬਦੋ ਦਾ ਹਰੀ ਤੇਰਾ ਮਨ ਜੀ ਵਸਾਇਆ ਹੇ ਨਾਮ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ ਹੇ ਮਨ ਤੇਰਾ ਤੁਸਦਾ ਰੋ ਹਰਮਾਨੇ ਸਾਹਿਬਾ ਪਿਆਰ ਨਾ ਤੇਰਾ ਕੱਟਾ ਤੇਰੇ ਸਭ
दर्शन प्यासी दिन से रात दर्शन प्यासी दिन से रात चितवार दिन नीत जी देव दर्शन मेरे बाबा जी देव दर्शन खोल कपट गुर में लिया खोल कपट गुर में लिया नानक हर संग मीत जी देव दर्शन मेरे बाबा जी देव दर्शन देव दर्शन अखियां दर्शन जी देव दर्शन मेरे बाबा जी देव दर्शन सतगुरु जी देव दर्शन
ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਇੱਕ ਓਮਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜੀ ਜਿੱਥੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਘਰ ਨਉ ਨਿਤਾਵੈ ਧਾਏ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਲਗੀ ਧਰ ਸੱਚੇ ਪਾਤਸ਼ਾਹ ਸਭ ਥਾਈ ਹੋਏ ਸਹਾਏ ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ ਦਸਾਂ ਪਾਤਸ਼ਾਹੀਆਂ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਗਦੀ ਜੋਤ ਹਾਜ਼ਰ ਹਜ਼ੂਰ ਜਹਰ ਅਜਹੋਰ ਕਲਯੁਗ ਕੇ ਬੋਹਿਤ ਨਾਮ ਬਾਣੀ ਕੇ ਜਹਾਜ਼ ਹਲਤ ਪਲਤ ਕੇ ਰੱਖਿਅਕ ਲੋਕ ਪ੍ਰਲੋਕ ਕੇ ਸਹਾਇਕ ਹਾਜ਼ਰ ਨਾਜ਼ਰ ਦਸਾਂ ਪਾਤਸ਼ਾਹੀਆਂ ਦੇ ਸਰੂਪ ਤਿਸਕੇ ਪਾਠ ਦਸਾਂ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ ਦਸ ਪਾਤਸ਼ਾਹੀਆਂ ਚਾਰ ਸਾਹਿਬਜ਼ਾਦੇ ਪੰਜ ਪਿਆਰੇ ਚਾਲੀ ਮੁਕਤੇ ਸਮੂਹ ਸੰਤਾਂ ਸਮੂਹ ਭਗਤਾਂ ਸਮੂਹ ਸੱਚਿਆਰਿਆਂ ਪਿਆਰਿਆਂ ਸਿਦਕਵਾਨਾਂ ਸ਼ਹੀਦਾਂ ਗੁਰਮੁਖਾਂ ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ ਸਮੂਹ ਗੁਰਤਖਤਾਂ ਸਮੂਹ ਗੁਰਦੁਆਰਿਆਂ ਝੰਡਿਆਂ ਗੁੱਗਿਆਂ ਨਿਸ਼ਾਨਾਂ ਸਰੋਵਰਾਂ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ ਹੇ ਅਕਾਲ ਪੁਰਖ ਅੰਤਰਜਾਮੀ ਧੰਨ ਸ੍ਰੀ ਗੁਰੂ ਨਾਨਕ ਦੇਵ ਓਂਕਾਰ ਸਰੂਪ ਸੱਚੇ ਪਾਤਸ਼ਾਹ ਮਿਹਰਬਾਨ ਬਾਬਾ ਜੀ ਆਪ ਜੀ ਦੇ ਹਜ਼ੂਰ ਬੇਨਤੀ ਹੈ ਦਾਸਾਂ ਦੇ ਸਿਰ ਹੱਥ ਰੱਖੋ ਕਾਮ ਕ੍ਰੋਧ ਲੋਭ ਅਹੰਕਾਰ ਤੋਂ ਬਚਾਓ ਨਾਮ ਦਾਨ ਗਰੀਬੀ ਦਾਨ ਸਿੱਖੀ ਦਾਨ ਸਿਦਕ ਦਾਨ ਭਰੋਸਾ ਦਾਨ ਸ਼ਾਂਤੀ ਬਖਸ਼ੋ ਤੁਹਾਡੇ ਚਰਨ ਕਮਲਾਂ ਨਾਲ ਮਨ ਆਵੇ ਕੇਸਾਂ ਸਵਰਸਾਂ ਨਾਲ ਸਿੱਖੀ ਬਖਸ਼ੋ ਪ੍ਰੇਮਾ ਭਗਤੀ ਬਖਸ਼ੋ ਸਿਰ ਤੇ ਹੱਥ ਰੱਖੋ ਮੈਂ ਕੀਤਾ ਨਾ ਜਾਤਾ ਹਰਾਮ ਕੋਰ ਹੋ ਕਿਆ ਮੋ ਦੇਸਾਂ ਦੀ ਚੋਰ ਗੁਨਹਗਾਰ ਲੋਣ ਹਰਾਮੀ ਪਹਨ ਨਾਮ ਨਾ ਪਾਰ ਗ੍ਰਾਮੀ ਜੇਤਾ ਸੁੰਦ ਸਾਗਰ ਨੀਰ ਭਰਿਆ ਤੇਰੇ ਉਗਣ ਹਮਾਰੇ ਦਇਆ ਕਰੋ ਕਿਚ ਮਿਹਰ ਪਾਓ ਡੁੱਬਦੇ ਪੱਥਰ ਤਾਰੇ ਕੋ ਭਰਿਓ ਜੈਸੇ ਦਾਦਰਾ ਕੁਛ ਦੇਸ ਵਿਦੇਸ ਨਾ ਬੋਝ ਐਸੇ ਮੇਰਾ ਮਨ ਮੁਖਿਆ ਬਣਾਇਆ ਕਛਾਰਾ ਪਾਰ ਨਾ ਸੋਝ ਹੇ ਨਿਰੰਕਾਰ ਨਾਮ ਸ੍ਰੀ ਨਾ ਵਿਸਾਰੀ ਨਾ ਭੁੱਲੀ ਨਾ ਭੁਲਾਈ ਆਪ ਗਿਆ ਨੂੰ ਆਪਦੇ ਕਰੀ ਆਪਣੇ ਦਰ ਘਰ ਦੀ ਸਿਫਤ ਸਲਾਹ ਬਖਸ਼ੀ ਹੇ ਮਹਾਰਾਜ ਜੋ ਕੀਤਾ ਸੋ ਵਾਹ ਵਾਹ ਜੋ ਕਰੋਗੇ ਸੋ ਵਾਹ ਵਾਹ ਜੋ ਬੈਠੇ ਇਸ ਵੇਲੇ ਕਰ ਕਰਾ ਰਹੇ ਹੋ ਸੋ ਭੀ ਵਾਹ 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 ਹੇ ਨਿਰੰਕਾਰ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਪੂਤਰ ਚਰਨਾ ਕਮਲਾਂ ਵਿੱਚ ਅਰਦਾਸ ਬੇਨਤੀ ਜੋ ਦਿੜੀ ਹੈ ਸੱਚੇ ਪਿਤਾ ਵਾਹਿਗੁਰੂ ਜੀ ਉਹ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਆਪ ਜੀ ਦੇ ਹਜ਼ੂਰ ਸੰਧਿਆ ਵੇਲੇ ਦੇ ਪਵਿੱਤਰ ਦੀਵਾਨ ਸਜਾਏ ਗਏ ਸਜੇ ਦੀਵਾਨਾਂ ਵਿੱਚ ਸੇਵਕ ਪਰਿਵਾਰ ਵੱਲੋਂ ਪਰਸੋਂ ਰੋਜ਼ ਤੋਂ ਧੁਰਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ ਜੀ ਦੇ ਇੱਕ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਪੂਰਨ ਸਮਾਪਤੀ ਹੋਈ ਹੈ ਆਪ ਜੀ ਦੀ ਕਿਰਪਾ ਹੋਈ ਹੈ ਸੱਚੇ ਪਿਤਾ ਵਾਹਿਗੁਰੂ ਜੀ ਪਾਠੀ ਚੰਗਾ ਕੋਲੋਂ ਪਾਠ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਹਨ ਆਪ ਜੀ ਆਪਣੇ ਅਣਜਾਣ ਬੱਚੇ ਸਮਝ ਕੇ ਮੁਆਪਣਾ ਸਮਤ ਬਖਸ਼ਣੀ ਸੱਚੇ ਪਿਤਾ ਵਾਹਿਗੁਰੂ ਜੀ ਰਹਿਮਤ ਕਰਨੀ ਪਰਿਵਾਰ ਨੇ ਜੋ ਜੋ ਭਾਵਨਾਵਾਂ ਲੱਗਿਆ ਆਪ ਜੀ ਦਾ ਉਟਾ ਸਰਤ ਕਿਆ ਸੇਵਕਾਂ ਦੇ ਸਾਰੇ ਕਾਰਜ ਰਾਸ਼ਟਰ ਨੇ ਮਨੋਕਾਮਨਾ ਪੂਰਨ ਕਰਨੀਆਂ ਘਰ ਵਿੱਚ ਸ਼ਾਂਤੀ ਵਰਤਾਓ ਨੇ ਮਿਹਰ ਪ੍ਰਿਆਤ ਰੱਖਣਾ ਜੀ ਇਸ ਵੇਲੇ ਆਪ ਜੀ ਦੇ ਦਰ ਤੇ ਸੰਗਤਾਂ ਨੇ ਹਾਜ਼ਰੀਆਂ ਹਨ ਹਾਜ਼ਰੀਆਂ ਭਰੀਆਂ ਹਨ ਸੰਗਤਾਂ ਦੀਆਂ ਹਾਜ਼ਰੀਆਂ ਤਿਲਕੁਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ ਜੀ ਕਦਮ ਕਦਮ ਲੈ ਕੇ ਚਲਾਉਣੇ ਮਨ ਦੇ ਤੁਮ ਨੂੰ ਅਰਪਣ ਕਰਨੇ ਕਾਰਜ ਰਾਸ਼ਟਰ ਨੇ ਦਰੋਂ ਕਰੋਨਾ ਅਵਦਾਨ ਬਰਤੀਕੀ ਜੀਵਨ ਉਪਨਾ ਸਭਨਾ ਦੇ ਸਿਰ ਤੇ ਆਪਣਾ ਮਿਹਰ ਪ੍ਰਿਆਤ ਰੱਖਣਾ ਜੀ ਸੱਚੇ ਪਿਤਾ ਵਾਹਿਗੁਰੂ ਜੀ ਉਹ ਆਪ ਜੀ ਦੀ ਅਪਾਰ ਕਿਰਪਾ ਹੋਈ ਹੈ ਪਿਛਲਾ ਮਹੀਨਾ ਆਪ ਜੀ ਦੀ ਅਪਾਰ ਕਿਰਪਾ ਸਦਕਾ ਠੀਕ ਠਾਕ ਬਤੀਤ ਹੋਇਆ ਸੱਚੇ ਪਿਤਾ ਵਾਹਿਗੁਰੂ ਜੀ ਚੜਿਆ ਮਹੀਨਾ ਵੀ ਆਪ ਜੀ ਦੇ ਆਪ ਜੀ ਦਾ ਸਿਮਰਨ ਕਰਦੇ ਹੋਏ ਨਾਮ ਬਾਣੀ ਸੇਵਾ ਸਿਮਰਨ ਕਰਦੇ ਹੋਏ ਬਤੀਤ ਹੋਇਆ ਤੇ ਕਿਰਪਾ ਕਰਨੀ ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਪ੍ਰਿਆਤ ਰੱਖਣਾ ਜੀ ਪਰਿਵਾਰ ਵੱਲੋਂ ਇਸ ਵੇਲੇ ਆਪ ਜੀ ਨੂੰ ਸੋਨੇ ਦੀ ਰੁਮਾਲਾ ਭੇਟਾ ਕੀਤੇ ਗਏ ਆਪ ਚੰਗੀ ਕਾਰ ਕਰੋ ਸੇਵਕਾਂ ਦੇ ਲੋਕ ਅਤੇ ਪੁਰਲੋਕ ਜੁਮਰ ਦੇ ਢੱਕ ਲੈਣੇ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ ਆਪ ਜੀ ਦੀ ਬਖਸ਼ੀਆਂ ਦਾਤਾਂ ਵਿੱਚੋਂ ਕੜਾ ਪ੍ਰਸ਼ਾਦ ਦੀ ਦੇਗ ਦਾ ਥਾਲ ਛੱਡਕੇ ਹਾਜ਼ਰ ਹੈ ਲੰਗਰ ਦਾ ਥਾਲ ਛੱਡਕੇ ਹਾਜ਼ਰ ਹੈ ਆਪ ਜੀ ਨੂੰ ਭੋਗ ਲੱਗੇ ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ ਜੋ ਜੀ ਚੱਕਿਆ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਨਾਮ ਜਪੇ ਸੱਚੇ ਪਿਤਾ ਵਾਹਿਗੁਰੂ ਦੀ ਸਮਾਪਤੀ ਤੋਂ ਉਪਰੰਤ ਸ੍ਰੀ ਮੁਖਵਾਕ ਅਤੇ ਮਹੀਨਾ ਪਹੁੰਚਣਾ ਕੇ ਸੰਗਤਾਂ ਨੂੰ ਨਿਹਾਲ ਕਰਨਾ ਜੀ ਅੱਖਰ ਲਿਖਣਾ ਤੋਂ ਕੁਲਚੂ ਮਾਪ ਇਸ ਵੇਲੇ ਆਪ ਜੀ ਦੇ ਦਰ ਤੇ ਜੋ ਵੀ ਜੀ ਆਇਆ ਹੈ ਆਪ ਜੀ ਦੀ ਮਿਹਰ ਦਾ ਸਦਕਾ ਸਵਰਾਜੀ ਹੀ ਜਾਵੇ ਸੁਖ ਹੋਵੇ ਨਾਮ ਚਿਤਾਵੇ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਜਾ ਕਾ ਹਿਰਦਾ ਸੁਧ ਹੈ ਕੋਜ ਸਬਦ ਮੈਂ ਲੇਹ
राज करेगा खालसा की रहना कोए क्वार हुए सब मिलेंगे बचे शरण जो होए वाहेगुरु नाम जहाज है चढ़े सोतरे पार जो श्रद्धा कर सेव दे गुरु पार उतारन हार जो श्रद्धा कर सेव दे गुरु पार उतारन हार बोले सोनिहाल वाहेगुरु जी का खालसा वाहेगुरु जी की फतेह लाव भोग हर राय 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 हुण लाव भोग हर राय हुण लाव भोग हर राय लाव भोग हर राय हुण लाव भोग हर राय क्या तू सोचा क्या तू क्या तू सोचा क्या तू चितवै क्या तू सोचा क्या तू चितवै क्या तू सोचा क्या तू चितवै क्या तू करै है अपार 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 आंखों को परवाह आंखों को परवाह कहूं कि आंखों को परवाह कहूं कि आंखों को परवाह कहूं कि गोपाल सुहाए जय गोपाल सुहाए जय गोपाल सुहाए जय गोपाल सुहाए भक्त मेघ सखी कर पा वर्त मेघ सखी कर पाहन आए वर्त मेघ सखी कर पाहन आए वर्त मेघ सखी कर पाहन आए मोहे दीन कृपाल मोहे दीन कृपाल ठाकुर मोहे दीन कृपाल ठाकुर मोहे दीन कृपाल ठाकुर राजनंद नाम नाम सुनाए नामनिध नाम समाए नामनिध नाम समाए अनेक प्रकार भोजन बहुत अनेक प्रकार भोजन बहुत किए अनेक प्रकार भोजन बहुत किए अनेक प्रकार भोजन बहुत किए करी पाप सर सोच पवित्रा करी पाप सर सोच पवित्रा करी पाप सर सोच पवित्रा लाव भोग हर राय लाव भोग हर राय लाव भोग हर राय लाव भोग हर राय बोलो लाव भोग हर राय लाव भोग हर राय
लाभ को हर आए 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 बोल शब्दारे साज दोष बदार साजन रहते दोष बिदारे साजन रहते दुख बिदारे साजन रहते मंदर कार अपना ए मंदर कार अपना ए मंदर धर अपना ए मंदर धर अपना ए लाल लाल रंगियो आया जो कह लाल रंगियो आया जो कह लाल रंगियो आया तो मैं सब सुख पाए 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 संत सवाओत गुरु संत सभाओत गुरपुरे संत सभाओत गुरपुरे संत सभाओत गुरपुरे मस्त तले कलखा तोर मस्त तले कलखा तोर मस्त तले कलखाए तोर मस्त तले कलखाए जन नानक संत जन नानक संत रंगीला पाया जन नानक संत रंगीला पाया जन नानक संत रंगीला पाया दुख न लागै आए लाभ भोग हर राए लाभ भोग हर राए लाभ भोग हर राए लाभ भोग हर राए लाओ भोग हर राए लाओ लाओ भोग हर राए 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 कटोरे बिच दुध पालिया बिच गड़ वेदे पानी कटोरे बिच दुध बिच गड़ वेदे पानी कटोरे बिच दुध पालिया बिच गड़ वेदे पानी कटोरे बिच दुध पालिया पाया बिच गड़ वेदे पानी कटोरे बिच दुध पालिया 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 बिच गड़ वेदे पानी कटोरा गड़ कटोरा गड़वै पानी दूध कटोरै गड़वै पानी दूध कटोरै गड़वै पानी अपन काय नाम गोरे आनी कटोरे बिच दूध गड़वै पानी कटोरे बिच दूध पालिया पानी कटोरे बिच दूध पालिया बिच गड़वै दूध पियो गोविंद राय दूध पियो गोविंद राय दूध पियो गोविंद राय दूध पियो मेरे मन पतियाए दूध पियो मेरे मन पतियाए
Hold on.
शंखन की धुन कटन कंटन की कर फूलन की बरखा बरखा वै हर जी आव दे मंदिर विच आए लग रही हैं फुल चढ़िया आओ गुरु की साथ संग अज बहुत पवित्र महान दिहाड़ा संगरान दा सवेरे अमृत वेले भी कीर्तन तो बाद सतगुरां दे मुखार बिंद तो संगतां नूं महीना सरवण कराया गया ते हुण भी हुक्मनामे तो बाद महीने का पाठ संगतां नूं सुनाया जाएगा। इस वास्ते बहुत गल्लां तां बड़ियां जरूरी हन। इह सतगुरां ने दिन दिहाड़े क्यों बनाए हैं सानू जोड़न वास्ते, ये दिन नियत किए हैं, ये दिन रात जिन्हें किए, ये सारे दिन ते रात उस वाहेगुरु दे हैं, सारी रचना ही उस वाहेगुरु दी है। कुछ दिहाड़े नियत करके सानू जोड़न वास्ते भी इस दिहाड़े संगत आवे, संगरांद वाले दिन जो महीने बाद महीना आउंदा है ते बारह महां दा बारह महीनियां दा उचारण करके सच्चे पातशाह संगत बेनती करे, संगत दी बेनती अरदास होवे सच्चे पातशाह, जिवें पिछला महीना बतीत हो गया सुख शांति नाल, अगला महीना भी सुख शांति नाल नाम जपदियां सेवा सिमन करदियां ਇਹ ਸਾਡਾ ਮਹੀਨਾ ਬਤੀਤ ਹੋ ਗਏ। ਇਹ ਨਹੀਂ ਵੀ ਆਪਾਂ ਨਾਮ ਜਪਦਿਆਂ ਅਤੇ ਸੇਵਾ ਕਰਦਿਆਂ ਕੰਮ ਨਹੀਂ ਕਰਨਾ, ਬਲਕਿ ਤਾਂ ਗੁਰੂ ਨਾਨਕ ਸਾਹਿਬ ਨੇ ਤਾਂ ਸਭ ਤੋਂ ਪਹਿਲਾਂ ਹੀ ਬਚਨ ਇਹ ਕੀਤਾ ਭਾਈ ਨਾਮ ਜਪੋ, ਧਰਮ ਦੀ ਕਿਰਤ ਕਰੋ। ਧਰਮ ਦੀ ਕਿਰਤ, ਕਿਰਤ ਕਰਦਿਆਂ ਹੋਇਆਂ ਕੰਮ ਕਾਰ ਕਰਦਿਆਂ ਹੋਇਆਂ ਤੇ ਕਰਤੇ ਨਾਲ ਜੁੜ ਕੇ ਰਹੋ। ਇਹ ਬਹੁਤ ਮਹਾਨ ਪਵਿੱਤਰ ਬਚਨ ਆ, ਜੋ ਮੁੱਢਲਾ ਬਚਨ ਆ ਗੁਰੂ ਨਾਨਕ ਸਾਹਿਬ ਦਾ, ਨਾਮ ਜਪੋ ਤੇ ਧਰਮ ਦੀ ਕਿਰਤ ਕਰੋ, ਵੰਡ ਕੇ ਛਕੋ ਵੰਡ ਕੇ। ਜਦੋਂ ਗੁਰੂ ਨਾਨਕ ਸਾਹਿਬ ਨੇ ਪ੍ਰਚਾਰ ਕੀਤਾ ਏਮਨਾਬਾਦ, ਜੋ ਪਾਕਿਸਤਾਨ ਵਿੱਚ ਸ਼ਹਿਰ ਹੈ ਇਸ ਵੇਲੇ, ਏਮਨਾਬਾਦ ਭਾਈ ਲਾਲੋ ਕੋਲ ਗਏ। ਕਿਉਂ ਗਏ? ਵੀ ਮੈਂ ਦੁਨੀਆਂ ਨੂੰ ਉਪਦੇਸ਼ ਕੀਤਾ ਹੈ ਨਾਮ ਜਪੋ ਅਤੇ ਧਰਮ ਦੀ ਕਿਰਤ, ਵੀ ਮੈਂ ਧਰਮ ਹੀ ਜਿਹੜਾ ਕਿਰਤ ਕਰਦਾ ਭਾਈ ਲਾਲੋ ਦੇ ਘਰੋਂ ਸ਼ੁਰੂ ਕਰਾਂ ਪ੍ਰਚਾਰ, ਤਾਂ ਗਏ ਸੀ ਉੱਥੇ ਉਹ, ਕਿਉਂਕਿ ਭਾਈ ਲਾਲੋ ਧਰਮ ਦੀ ਕਿਰਤ ਕਰਦਾ ਸੀ, ਧਰਮ ਦੀ ਕਿਰਤ, ਹੇਰਾ ਫੇਰੀ ਝੂਠ ਨਹੀਂ ਸੀ ਬੋਲਦਾ। ਏਮਨਾਬਾਦ ਤੋਂ 400 ਮੀਲ ਕੋ ਹਰਿਦੁਆਰ ਆ, ਫਿਰ ਉੱਥੇ ਗਏ ਹਰਿਦੁਆਰ ਸੱਚੇ ਪਾਤਸ਼ਾਹ। ਆਓ ਅੱਜ ਸੰਗਰਾਮ ਦਾ ਦਿਹਾੜਾ, ਅਨੰਦਪੁਰ ਸਾਹਿਬ ਸੰਗਤਾਂ ਬਹੁਤ ਜੁੜੀਆਂ, ਬਹੁਤ ਜੁੜੀਆਂ, ਉਹ ਤਾਂ ਹਰ ਰੋਜ਼ ਹੀ ਜੁੜਦੀਆਂ ਸੀ, ਪਰ ਅੱਜ ਸੰਗਰਾਮ ਦਾ ਦਿਹਾੜਾ ਆ, ਸੰਗਤਾਂ ਜੁੜੀਆਂ ਹੋਈਆਂ। ਇੱਕ ਮਾਤਾ ਬਹੁਤ ਮੰਨਤਾਂ ਕੀਤੀਆਂ, ਕਾਹਦੇ ਵਾਸਤੇ? ਘਰ ਵਿੱਚ ਬੱਚਾ ਨਹੀਂ ਸੀ, ਜ਼ਮੀਨ ਜਾਇਦਾਦ ਬਹੁਤ ਕੁਛ ਸੀ, ਬੜੀਆਂ ਮੰਨਤਾਂ, ਬਹੁਤ ਪੀਰਾਂ ਪੈਗੰਬਰਾਂ ਨੂੰ ਮੰਨਿਆ, ਘਰ ਵਿੱਚ ਬੱਚਾ ਨਹੀਂ ਸੀ ਕੋਈ ਹੈ, ਕਿਉਂਕਿ ਪੁੱਤੀ ਗੰਢ ਪਵੇ ਸੰਸਾਰ, ਪੁੱਤਾਂ ਨਾਲ ਬੱਚਿਆਂ ਨਾਲ ਸੰਸਾਰ ਦਾ ਰਿਸ਼ਤਾ ਹੈ, ਪਰ ਨਾਲ ਇਹ ਜ਼ਰੂਰ ਬਾਬਾ ਜੀ ਕਹਿ ਸਨ ਵੀ ਆਪਾਂ ਰਿਸ਼ਤੇ ਇਹ ਵੀ ਕਾਇਮ ਰੱਖਣੇ ਆ, ਪਰ ਇਹਦੇ 'ਤੇ ਨਾ ਜ਼ੋਰ ਦੇਈਏ, ਸਿਫਤੀ ਗੰਢ ਪਵੇ ਦਰਬਾਰ, ਸਿਫਤ ਕਰੀਏ, ਪਾਠ ਹੋ ਰਹੇ ਆ, ਅਖੰਡ ਪਾਠ ਹੋ ਰਹੇ ਪਰਿਵਾਰਾਂ ਵੱਲੋਂ,
ਬਣਾਉਂਦੀ ਹਰ ਮਹੀਨੇ ਦੋ ਸੰਪਟ ਪਹਿਲੀ ਤਰੀਕ ਨੂੰ ਪਰਿਵਾਰ ਵੱਲੋਂ ਪੈਂਦਾ ਸੰਗਰਾਂਦ ਤੇ ਅੱਜ ਭੋਗ ਪੈਣਾ ਇੱਕ ਖੰਡ ਪਾਠ ਹੁੰਦਾ ਉਹ ਵੀ ਇਸੇ ਜਗ੍ਹਾ ਤੋਂ ਪਰਿਵਾਰਾਂ ਵੱਲੋਂ ਗੁਰੂ ਦੀ ਕਿਰਪਾ ਨਾਲ ਤੇ ਆਪਾਂ ਸਿਫਤ ਵੀ ਕਰਨੀ ਆ ਦੁਨੀਆ ਵੀ ਗੰਢਾਂ ਨਹੀਂ ਜ਼ਿਆਦਾ ਇਕੱਠੀਆਂ ਜ਼ਿਆਦਾ ਦੇਈ ਜਾਣੀਆਂ ਪਰ ਗੁਰੂ ਨਾਲ ਵੀ ਗੰਢ ਦਾ ਭਾਵ ਰਿਸ਼ਤਾ ਰੱਖਣਾ ਪਏ ਰਿਸ਼ਤਾ ਰੱਖ ਕਿਉਂਕਿ ਸਾਡੇ ਸਤਿਗੁਰਾਂ ਨੇ ਇੱਕ ਐਸਾ ਬਚਨ ਸੁੱਖ ਦਿੱਤਾ ਆਪਣੀ ਬਾਣੀ ਇਹ ਲੋਕ ਸੁਖੀ ਹੈ ਇੱਥੇ ਵੀ ਸੁੱਖ ਚਾਹੀਦਾ ਤੇ ਗਾਹਾਂ ਵੀ ਚਾਹੀਦਾ ਦੋ ਲੋਕ ਮੰਨੇ ਇੱਥੇ ਦਾ ਇਹ ਲੋਕ ਸੁਖੀਏ ਪਰਲੋਕ ਸਹੇਲੇ ਪਰਲੋਕ ਵੀ ਹੈ ਤੇ ਉੱਥੇ ਪਰਲੋਕ ਫਿਰ ਕੌਣ ਵੀ ਬਾਂਹ ਫੜੇਗਾ ਨਾਨਕ ਹਰ ਪ੍ਰਭ ਆਪੇ ਮਿਲੇ ਉੱਥੇ ਤਾਂ ਗੁਰੂ ਨਾਨਕ ਨੇ ਬਾਂਹ ਫੜਨੀ ਹੈ ਹੋਰ ਕਿਸੇ ਨੇ ਨਹੀਂ ਫੜਨੀ ਇਹ ਮਾਤਾ ਨੂੰ ਜਦੋਂ ਸੰਗਤਾਂ ਸ਼ਬਦ ਪੜ੍ਹਦੀਆਂ ਜਾਂਦੀਆਂ ਸੀ ਇਹ ਕਈ ਮਹੀਨਿਆਂ ਤੋਂ ਇਹ ਮਾਤਾ ਇੱਥੇ ਆ ਗਈ ਬਹੁਤ ਕੁਛ ਮੰਤਾਂ ਕਰਕੇ ਕਿਸੇ ਪਾਸੋਂ ਖੈਰ ਨਹੀਂ ਪਈ ਜਦੋਂ ਸੰਗਤਾਂ ਤੋਂ ਸੁਣਿਆ ਜੋ ਮੰਗ ਹੈ ਠਾਕਰ ਆਪਣੇ ਤੇ ਸੋਈ ਸੋਈ ਦੇਵੇ ਸ਼ਬਦ ਬਾਣੀ ਦਾ ਸੰਗਤਾਂ ਪੜ੍ਹਦੀਆਂ ਬਾਬਾ ਜੀ ਕਹਿੰਦੇ ਸਨ ਬਈ ਜਦੋਂ ਘਰੋਂ ਆਓ ਸ਼ਬਦ ਪੜ੍ਹਦੇ ਆਓ ਨਹੀਂ ਸ਼ਬਦ ਤਾਂ ਵਾਹਿਗੁਰੂ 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 ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਰਦੇ ਆਓ ਭਾਈ ਗੱਲਾਂ ਨਾ ਕਰੋ ਨਾਮ ਜਪਦੇ ਆਓ ਤੇ ਨਾਮ ਜਪਦੇ ਜਾਓ ਸਾਡੇ ਪੰਜਾਬ ਵਿੱਚ ਇੰਡੀਆ 'ਚ ਇਸ ਤਰ੍ਹਾਂ ਬਹੁਤ ਸੰਗਤਾਂ ਜਦੋਂ ਵੀ ਹਜ਼ੂਰ ਸਾਹਿਬ ਹਰਿਮੰਦਰ ਸਾਹਿਬ ਧਾਰਮਿਕ ਸਥਾਨਾਂ ਤੇ ਮਹਾਂਪੁਰਖਾਂ ਦੇ ਸਥਾਨਾਂ ਤੇ ਜਾਂਦੇ ਪਰ ਸ਼ਬਦ ਧਾਰਨਾ ਪੜ੍ਹਦੇ ਜਾਂਦੇ ਉੱਚਾ ਦਰ ਬਾਬੇ ਨਾਨਕ ਦਾ ਮੈਂ ਸੋਭਾ ਸੁਣ ਕੇ ਆਏ ਇਹ ਕਈ ਮਹੀਨੇ ਤੋਂ ਪਹੁੰਚੀ ਹੋਈ ਸੀ ਮਾਤਾ ਤੇ ਰੋਂਦੀ ਰੋਂਦਿਆਂ ਰੋਂਦਿਆਂ ਨਿਗਾਹ ਘੱਟ ਗਈ ਇਹਦੀ ਇੱਥੇ ਕਈ ਮਹੀਨੇ ਹੋ ਗਏ ਅੱਜ ਸੰਗਰਾਂਦ ਦਾ ਦਿਹਾੜਾ ਆਨੰਦਪੁਰ ਸਾਹਿਬ ਦਾ ਜ਼ਿਕਰ ਮੈਂ ਕਰਦਾ ਤੇ ਸਾਖੀ ਤੋਂ ਥੋੜ੍ਹਾ ਜਿਹਾ ਮਨ ਨੂੰ ਸ਼ਰਧਾ ਭਾਵਨਾ ਬਣ ਜਾਂਦੀ ਆ ਕੇ ਲੰਗਰ ਦੀ ਸੇਵਾ ਜਿੱਥੇ ਲੰਗਰ ਪੱਕਦਾ ਸੀ ਧੂੰਆਂ ਹੁੰਦਾ ਲੰਗਰ ਚੋਂ ਲੱਕੜਾਂ ਨਾਲ ਪਰਸ਼ਾਦੇ ਪਾਣੀ ਹੁਣ ਤਾਂ ਗੈਸ ਹੋ ਗਏ ਬਿਜਲੀ ਨਾਲ ਚੁੱਲ੍ਹੇ ਗਰਮ ਹੋ ਜਾਂਦੇ ਉਦੋਂ ਲੱਕੜਾਂ ਦੇ ਨਾਲ ਸਾਰਾ ਲੰਗਰ ਪੱਕਦਾ ਸੀ ਲੱਕੜਾਂ ਨਾਲ ਤੇ ਇਹਨੇ ਫਿਰ ਧੂੰਏ ਵਿੱਚ ਸੇਵਾ ਕਰਦਿਆਂ ਨਿਗਾਹ ਹੋਰ ਘੱਟ ਗਈ ਸਤਿਗੁਰਾਂ ਨੂੰ ਤਾਂ ਪਤਾ ਸੀ ਨਾਲੇ ਭਾਈ ਯਾਦ ਰੱਖਿਓ ਆਨੰਦਪੁਰ ਸਾਹਿਬ ਵਿੱਚ ਗੁਰੂ ਸਾਹਿਬ ਦੇ ਮੌਕੇ 13 ਲੰਗਰ ਚੱਲਦੇ ਸੀ 13 ਲੰਗਰ ਬਹੁਤ ਸਾਰੀ ਦੁਨੀਆਂ ਆ ਕੇ ਸਹਿਜਧਾਰੀ ਪ੍ਰੇਮੀ ਲੰਗਰ ਛਕਦੇ ਸੀ ਇੱਕ ਨਹੀਂ ਹੁਣ ਤੁਸੀਂ ਅੱਜ ਦੇਖ ਲਓ ਕਿਹੜਾ ਜਿਹੜਾ ਵੀ ਰਸਤਾ ਜਾ ਰਿਹਾ ਨਾ ਆਨੰਦਪੁਰ ਸਾਹਿਬ ਨੂੰ ਹੋਲੇ ਮੁਹੱਲੇ 'ਤੇ ਮਾਰਚ ਵਿੱਚ ਹੁੰਦਾ ਇੰਨੇ ਲੰਗਰ ਲੱਗੇ ਹੁੰਦੇ ਆ ਹੱਥ ਬੰਨ ਬੰਨ ਕੇ ਜੋੜ ਜੋੜ ਕੇ ਮਿੰਨਤਾਂ ਕਰਦੇ ਵੀ ਲੰਗਰ ਛੱਕ ਕੇ ਜਾਓ ਭਾਈ ਲੰਗਰ ਇਕੱਲਾ ਪ੍ਰਸ਼ਾਦਾ ਨਹੀਂ ਮਠਿਆਈਆਂ ਬਹੁਤ ਪਦਾਰਥ ਅੱਜ ਜਾ ਕੇ ਅੱਖਾਂ ਨਾਲ ਹੁਣ ਵੇਖ ਸਕਦੇ ਹੋ ਹੋਲੇ ਮੁਹੱਲੇ 'ਤੇ ਜਿੰਨੇ ਵੀ ਰਸਤੇ ਜਾਂਦੇ ਆ ਤੇ ਬਹੁਤ ਸੰਗਤਾਂ ਲੰਗਰ ਲਾਉਂਦੀਆਂ ਚਾਹੇ ਸਮਾਂ ਕਦੇ ਕਦੇ ਖਰਾਬ ਹੁੰਦਾ ਹੈ ਪਰ ਗੁਰੂ ਨਾਨਕ ਦੇ ਘਰ ਦਾ ਕਦੇ ਲੰਗਰ ਪਾਈ ਮੁੱਕਿਆ ਨਹੀਂ ਇੱਕ ਹੁੰਦੀਆਂ ਸਾਖੀਆਂ ਇੱਕ ਗੱਲਾਂ ਹੁੰਦੀਆਂ ਪ੍ਰਤੱਖ ਹੁਣ ਪ੍ਰਤੱਖ ਦੇਖ ਕੇ ਜੇ ਸਾਨੂੰ ਅਸੀਂ ਪਿਆਰ ਵਿੱਚ ਨਾ ਆਈਏ ਸ਼ਰਧਾ ਵਿੱਚ ਨਾ ਆਈਏ ਭਰੋਸੇ ਵਿੱਚ ਨਾ ਆਈਏ ਸ਼ੁਕਰਾਨਾ ਨਾ ਕਰੀਏ ਗੁਰੂ ਨਾਨਕ ਪਾਤਸ਼ਾਹ ਦਾ ਫਿਰ ਤਾਂ ਵੀ ਬਹੁਤ ਸਾਡੇ ਮਾੜੇ ਹੀ ਭਾਗ ਹਨ ਇਹ ਸਾਰਾ ਕੁਛ ਹੁਣ ਅੱਖਾਂ ਨਾਲ ਦੇਖ ਰਹੇ ਕੋਈ ਕਥਾ ਕਹਾਣੀ ਨਹੀਂ ਹੈ ਅੱਜ ਭਾਈ ਦਇਆ ਸਿੰਘ ਨੂੰ ਕਹਿਣਗੇ ਭਾਈ ਸੰਗਰਾਂਦ ਦਾ ਦਿਹਾੜਾ
ਉਸ ਮਾਤਾ ਨੂੰ ਲੈ ਕੇ ਆਉਣਾ ਦੀਵਾਨ ਵਿੱਚ। ਕਾਫੀ ਚਿਰ ਹੋ ਗਿਆ ਸੇਵਾ ਕਰਦੇ, ਕਿਉਂਕਿ ਸਤਿਗੁਰਾਂ ਨੇ ਹਰ ਇੱਕ ਗੁਰਸਿੱਖ ਨੂੰ ਨਾਮ ਜਪਣ ਦਾ ਕਿਹਾ। ਨਾਮ ਜਪੋ ਤੇ ਵੰਡ ਕੇ ਛਕੋ, ਧਰਮ ਦੀ ਕਿਰਤ ਕਰਨੀ ਸੇਵਾ, ਵੰਡ ਕੇ ਛਕਣ ਦਾ ਸੇਵਾ। ਨਾਮ ਜਪੋ, ਧਰਮ ਦੀ ਕਿਰਤ ਕਰਕੇ ਵੰਡ ਕੇ ਛਕੋ ਭਾਈ, ਇਹ ਸੇਵਾ ਹੋ ਗਈ। ਜਦੋਂ ਆਪਾਂ ਕਿਸੇ ਨੂੰ ਲੰਗਰ ਛਕਾਵਾਂਗੇ, ਸੇਵਾ ਨਾ, ਇਸ ਵਾਸਤੇ ਬੜੀ ਇਹ ਜ਼ਰੂਰੀ ਬਚਨ ਕੀਮਤੀ ਹੈ। ਜਿਨ੍ਹਾਂ ਦਾ ਸਾਨੂੰ ਗਿਆਨ ਨਹੀਂ ਹੁੰਦਾ, ਅਸੀਂ ਪੜ੍ਹ ਲੈਂਦੇ ਹਾਂ, ਸੁਣ ਵੀ ਲੈਂਦੇ ਹਾਂ, ਪਰ ਭਾਵ ਬੜਾ ਉੱਚਾ ਮਹਾਰਾਜ ਦਾ। ਜਦੋਂ ਅਰਦਾਸਾਂ ਦਾ ਟਾਈਮ ਹੋਇਆ ਤਾਂ ਭਾਈ ਦਿਆ ਸਿੰਘ ਜੀ ਇਸ ਮਾਤਾ ਨੂੰ, ਕਿਉਂਕਿ ਨਿਗ੍ਹਾ ਪਹਿਲਾਂ ਹੀ ਘਟੀ ਹੋਈ ਸੀ ਰੋ ਰੋ ਕੇ ਵੀ ਪੁੱਤ ਨਹੀਂ ਹੁੰਦਾ। ਹੁਣ ਕਿੰਨੇ ਮਹੀਨੇ ਹੋ ਗਏ, ਅੱਜ ਸੰਗਰਾਂਦ ਦੇ ਦਿਹਾੜੇ ਦਾ ਜ਼ਿਕਰ ਹੈ, ਤੇ ਧੂੰਏ ਵਿੱਚ ਲੰਗਰ ਪਕਾਉਂਦਿਆਂ ਨਿਗ੍ਹਾ ਹੋਰ ਘਟ ਗਈ। ਬਾਂਹ ਫੜ ਕੇ ਲਿਆਏ ਭਾਈ ਦਿਆ ਸਿੰਘ, ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਜਿਵੇਂ ਸੰਗਤਾਂ ਵੀ ਭੇਟਾ ਕਰਦੇ ਸੀ, ਅਰਦਾਸਾਂ ਕਰਦੇ ਸੀ, ਜਿਵੇਂ ਆਪਾਂ ਵੀ ਅੱਜ ਕੀਤੇ ਵੀ ਸੱਚੇ ਪਾਤਸ਼ਾਹ, ਜਿਵੇਂ ਪਿਛਲਾ ਮਹੀਨਾ ਬਤੀਤ ਹੋਇਆ ਨਾਮ ਜਪਦਿਆਂ, ਸੇਵਾ ਸੁੱਖ ਕਰਦਿਆਂ, ਸੁੱਖ ਸ਼ਾਂਤੀ ਨਾਲ। ਆਹ ਮਹੀਨਾ ਵੀ ਹੁਣ ਜਿਹੜਾ ਸ਼ੁਰੂ ਹੋਇਆ ਅੱਜ, ਆਪ ਮਾਈ ਭਾਈ ਬਹੁਤ ਗਿਣਤੀ 'ਚ ਆਇਓ ਭਾਈ ਇਸ ਸੰਗਰਾਂਦ ਦਾ ਦਿਹਾੜਾ ਜਾਣ ਕੇ, ਅਤੇ ਬਹੁਤ ਸੰਗਤਾਂ ਅਰਦਾਸਾਂ ਕਰਾ ਰਹੀਆਂ। ਜਦੋਂ ਵਾਰੀ ਆਈ ਨਾ ਮਾਤਾ ਦੀ, ਭਾਈ ਦਿਆ ਸਿੰਘ ਨੇ ਮਾਤਾ ਨੂੰ ਅੱਗੇ ਕਰਿਆ। ਗੁਰੂ ਗੋਬਿੰਦ ਸਿੰਘ ਕਹਿੰਦੇ, ਮਾਤਾ ਤੇਰਾ ਨਾਮ ਕੀ ਹੈ? ਕਹਿੰਦੀ, ਨਾਮ ਮੇਰਾ ਮਹਾਰਾਜ ਭਿੱਖਾ। ਕਹਿੰਦੇ ਵੀ ਇੱਕ ਬੇਨਤੀ ਕਰ ਲਾ, ਇੱਕ ਬੇਨਤੀ, ਬਹੁਤੀਆਂ ਨਹੀਂ ਕਰਨੀਆਂ, ਕਿਉਂਕਿ ਗੁਰੂ ਸਾਹਿਬ ਵੀ ਕਹਿੰਦੇ ਆ, ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀ ਹੈ। ਵਾਲੀਆਂ ਦਾ ਨਹੀਂ ਕਿਹਾ ਕਿ ਸਾਡਾ ਕੰਮ ਇਹ ਹੁੰਦਾ ਵੀ ਸੇਵਾ ਥੋੜ੍ਹੀ ਅਤੇ ਮੰਗਣ ਬੇਨਤੀਆਂ ਵਾਲੀ, 5 ਰੁਪਈਏ ਦੀ ਦੇਗ ਲਿਆਉਣੀ ਅਤੇ ਵੀ ਸਾਡਾ ਮੁੰਡਾ ਵੀ ਪਾਸ ਹੋ ਜਾਵੇ, ਕੁੜੀ ਵੀ ਵਿਆਹੀ ਜਾਵੇ, ਬੀਜਾ ਵੀ ਲੱਗ ਜਾਵੇ, ਦੁੱਖ ਵੀ ਟੁੱਟ ਜਾਵੇ, ਟਰੱਕ ਵੀ ਹੋ ਜਾਣ। ਬਹੁਤ ਲੰਮੀ ਲਿਸਟ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ, ਇੱਕ ਬੇਨਤੀ ਕਰਨੀ ਹੈ, ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀ ਹੈ, ਤਿਸ ਮੋਹਿਨ ਲਾਲ ਪਿਆਰੇ ਹੋ ਫਿਰੋ ਖੁਜੰਤੀ। ਮਾਤਾ ਇੱਕ ਬੇਨਤੀ ਕਰ ਲਾ, ਬਾਹਲੀਆਂ ਨਾ ਕਰੀ। ਜਿਹਨਾਂ ਨੂੰ ਭਾਈ ਫਿਰ ਬੇਨਤੀ ਕਰਨੀ, ਬਾਬਾ ਕਹਿੰਦੇ ਬੇਨਤੀ ਵੀ ਕਰਨੀ ਆਉਣੀ ਚਾਹੀਦੀ ਹੈ। ਕੁੰਭਕਰਨ ਨੇ 6 ਮਹੀਨੇ ਸੌਣੇ ਮੰਗ ਲਏ ਅਤੇ 6 ਮਹੀਨੇ ਜਾਗਣਾ ਮੰਗ ਲਿਆ, ਕਿਤੇ ਇਹ ਨਾ ਹੋ ਜੇ। ਕੁੰਭਕਰਨ ਨੂੰ 6 ਮਹੀਨੇ ਸੌਣ ਮੰਗ ਲਿਆ ਅਤੇ 6 ਮਹੀਨੇ ਮੈਂ ਜਾਗਦਾ ਰਹਾ। ਮੰਗਣਾ ਵੀ, ਮੰਗਣ ਦੀ ਵੀ ਜਾਂਚ ਹੁੰਦੀ ਹੈ, ਮੰਗਣਾ ਵੀ ਸਿੱਖਣਾ ਪੈਂਦਾ, ਹਰ ਕੰਮ ਸਿੱਖਣਾ ਹੀ ਪੈਂਦਾ, ਮੰਗਣ ਦਾ ਵੀ ਤਰੀਕਾ ਹੋਣਾ ਚਾਹੀਦਾ। ਅਤੇ ਮਾਤਾ ਨੂੰ ਸਮਰਥ ਸੀ, ਸੇਵਾ ਕਰਦਿਆਂ ਹੋਇਆਂ ਸਿੱਖਾਂ ਤੋਂ ਬਚਨ ਸੁਣੇ ਹੋਏ ਸੀ, ਸੰਗਤ ਕਰਦਿਆਂ ਸੇਵਾ ਕਰਦਿਆਂ ਸੋਝੀ ਬਖਸ਼ਣ ਬਖਸ਼ੀ, ਘਰੇ ਪੁੱਤ ਹੈ ਨਹੀਂ ਸੀ, ਹੱਥ ਜੋੜੇ ਮਾਤਾ ਨੇ ਗਲ 'ਚ ਪੱਲਾ ਪਾਇਆ, ਸੱਚੇ ਪਾਤਸ਼ਾਹ ਮੰਗ ਮੰਗਾਂ ਭਿੱਖਾਂ, ਨਾਂ ਸੀ ਭਿੱਖਾਂ ਦਾ, ਭਿੱਖਾਂ ਸੋਨੇ ਦੀ ਮਧਾਣੀ ਹੋਵੇ ਅਤੇ ਨੂੰਹ ਦੁੱਧ ਰਿੜਕਦੀ ਵੇਖਾਂ। ਮਰ ਕੇ ਤੂੰ ਸਾਰਾ ਕੁਝ ਮੰਗ ਲਿਆ, ਤੈਨੂੰ ਇੱਕ ਕਿਸੇ ਦੀ ਬੇਨਤੀ ਕਰਦਾ, ਇੱਕੋ ਹੀ ਬੇਨਤੀ ਕੀਤੀ। ਕਹਿੰਦੀ ਮਹਾਰਾਜ ਹੱਸ ਪਏ, ਦੇਖੋ ਤਰੀਕਾ। ਕਹਿੰਦੇ ਮੰਗ ਮੰਗਾਂ ਭਿੱਖਾਂ, ਸਿਉਣੇ ਦੀ ਮਧਾਣੀ ਹੋਵੇ, ਦੁੱਧ ਵੀ ਮੰਗ ਲਿਆ ਅਤੇ ਸਿਉਣੇ ਦੀ ਮਧਾਣੀ ਤਾਂ ਹੋਊ ਨਾ ਜੇ ਘਰੇ ਪੈਸੇ ਹੋਣਗੇ, ਜੇ ਪਲੇਟਾਂ ਟੁੱਟੀਆਂ ਹੋਈਆਂ ਤਾਂ ਸਿਉਣੇ ਦੀ ਮਧਾਣੀ ਕਿੱਥੇ ਬਣਨੀ ਹੈ, ਦੁੱਧ ਰਿੜਕਣ ਵਾਲੀ। ਘਰੇ ਤਾਂ ਸਾਡੀਆਂ ਪਲੇਟਾਂ ਹੁੰਦੀਆਂ, ਜੇ ਗਲਾਸ ਹੀ ਟੁੱਟੇ ਪਏ ਹੁੰਦੇ ਆ। ਸਿਉਣਾ ਵੀ ਮੰਗ ਲਿਆ ਅਤੇ ਪੁੱਤ ਮੰਗ ਲਿਆ, ਪੁੱਤ ਨੂੰਹ ਤਾਂ ਆਊ ਜੇ ਪੁੱਤ ਹੋਵੇਗਾ, ਪੁੱਤ ਤੋਂ ਬਿਨਾਂ ਨੂੰਹ ਕਿੱਥੇ ਆਊ।
ਕਹਿੰਦੀ ਮੰਗ ਮੰਗਾ ਭਿੱਖਾ ਤੇ ਸਿਉਰੇ ਦੀ ਮਧਾਣੀ ਦੁੱਧ। ਆਪਾਂ ਜਿਹਦੇ ਘਰੇ ਦੁੱਧ ਪੁੱਤ ਹੋਵੇ ਉਹ ਤੇ ਰੱਬ ਦੀ ਖੁਸ਼ੀ ਹੁੰਦੀ ਹੈ ਵੀ ਬਹੁਤ ਖੁਸ਼ੀ ਰੱਬ ਨੇ ਦਿੱਤਾ, ਦੁੱਧ ਵੀ ਦੇਤਾ ਤੇ ਪੁੱਤ ਵੀ ਦੇਤਾ। ਕਿਉਂਕਿ ਇਸ ਆਮ ਦੁਨੀਆਂ ਦੀ ਇਹ ਵਸਤੂ ਹੈ ਇਹ, ਦੁੱਧ ਵੀ ਤੇ ਪੁੱਤ ਵੀ। ਹੁਣ ਦੁੱਧ ਦਾ ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਵਿੱਚ, ਦੁੱਧ ਪਿਆਏ ਭਗਤ ਘਰ ਗਿਆ। ਕਹਿੰਦੇ ਜੀ ਗੁਰੂ ਸਾਹਿਬ ਕਿਹੜਾ ਖਾਂਦੇ ਆ, ਹੁਣ ਆਹ ਬਾਣੀ 'ਚ ਤਾਂ ਲਿਖਿਆ ਪਿਆ ਵੀ ਦੁੱਧ ਪੀਤਾ। ਉੱਥੇ ਗਿਆਨੀ ਹਰਦੀਪ ਸਿੰਘ ਹੁਣ ਤਾਂ ਗੁਜ਼ਰ ਗਏ, ਮੈਨੂੰ ਉਹਨਾਂ ਨੇ ਦੱਸਿਆ ਜਿਹੜੀ ਮੂਰਤੀ ਨੂੰ ਭੋਗ ਲਵਾਇਆ ਨਾ ਭੋਗ ਨਾਮਦੇਵ ਨੇ, ਦੁੱਧ ਪਿਆਏ ਭਗਤ ਘਰ ਗਿਆ ਨਾਮੇ ਹਰ ਕਾ ਦਰਸ਼ਨ ਪਿਆ। ਵੀ ਚਲੋ ਮੇਰੇ ਵਰਗਾ ਤਾਂ ਝੂਠ ਬੋਲੇ, ਗੁਰੂ ਗ੍ਰੰਥ ਸਾਹਿਬ ਕਦੇ ਝੂਠ ਬੋਲਦੇ? ਇਹ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਆ ਮੇਰਾ ਨਹੀਂ, ਜਾਂ ਕਿਸੇ ਹੋਰ ਸੰਤ ਦਾ ਸ਼ਬਦ ਨਹੀਂ ਇਹ। ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ ਦੁੱਧ ਕਟੋਰਾ ਗੜਬ ਪਾਣੀ ਕਪਲ ਗਾਏ ਨਾਮੇ ਪੇਂਦੋ ਹੈ, ਦੁੱਧ ਪਿਓ ਗੋਬਿੰਦੇ ਰਾਏ, ਦੁੱਧ ਪਿਓ ਮੇਰੋ ਮਨ ਪਤੀ ਆਏ। ਇਹ ਹੁਣ ਬਾਣੀ ਆ ਸਤਿਗੁਰਾਂ ਦੀ, ਉਹਨਾਂ ਨੇ ਮੈਨੂੰ ਦੱਸਿਆ। ਹੁਣ ਕਦੇ ਟਾਈਮ ਲੱਗਿਆ ਤਾਂ ਬਈ ਦਰਸ਼ਨ ਕਰਾਂਗੇ। ਜਿਸ ਮੂਰਤੀ ਨੂੰ ਜਿਹੜੀ ਸੀ ਨਾ ਮੂਰਤ ਬੁੱਤ ਬਣਿਆ ਸੀ ਨਾ ਭਗਵਾਨ ਦਾ, ਜਿਹਨੂੰ ਦੁੱਧ ਛਕਾਇਆ ਨਾਮਦੇਵ ਨੇ, ਜਿਹਨੂੰ ਗੁਰਬਾਣੀ ਕਹਿ ਰਹੀ ਹੈ ਦੁੱਧ ਪਿਆਏ ਭਗਤ ਘਰ ਗਿਆ ਤੇ ਨਾਮੇ ਹਰ ਕਾ ਦਰਸ਼ਨ ਪਿਆ। ਬਾਣੀ ਜਿਹੜੇ ਸੋਏ ਨੇ ਕਟੋਰੀ ਅੰਮ੍ਰਿਤ ਭਰੀ। ਆਪਾਂ ਕਹਿੰਦੇ ਜੀ ਭਗਤ ਤਾਂ ਗਰੀਬ ਹੁੰਦੇ ਆ ਜਿਹੜੇ ਨਾਮ ਜਪਦੇ ਆ, ਸੋਨੇ ਦੀ ਉਹਦੇ ਭਾਂਡੇ ਸੋਨੇ ਦੇ ਸੀ, ਸੋਨੇ ਦੇ ਭਾਂਡੇ ਤਾਂ ਅਮੀਰਾਂ ਦੇ ਹੁੰਦੇ ਨਾ। ਸੋਏ ਨੇ ਕਟੋਰੀ ਅੰਮ੍ਰਿਤ ਭਰੀ, ਕਟੋਰਾ ਸੋਏ ਨਾ ਸੋਨੇ ਦਾ, ਸੋਏ ਨੇ ਕਟੋਰੀ ਅੰਮ੍ਰਿਤ ਭਰੀ ਲੈ ਨਾਮੇ ਹਰ ਆਗਿਆ ਧਰੀ। ਅੱਜ ਕਹਿੰਦੇ ਜਾ ਕੇ ਵੇਖ ਲਓ ਜਿਹੜੇ ਮੂਰਤੀ ਨੂੰ ਭਗਵਾਨ ਦੀ ਜਿਹੜੀ ਮੂਰਤੀ ਸੀ ਨਾ ਜਿਹਨੂੰ ਭੋਗ ਲਵਾਇਆ ਨਾਮਦੇਵ ਨੇ, ਬੁੱਲਾਂ 'ਤੇ ਹੁਣ ਵੀ ਦਾਗ ਲੱਗਿਆ ਹੋਇਆ ਦੁੱਧ ਦਾ, ਹੁਣ ਮੌਜੂਦ ਆ ਕਹਿੰਦਾ। ਕਿਉਂਕਿ ਬੁੱਲਾਂ ਨੂੰ ਦਾਗ ਲੱਗ ਜਾਂਦਾ ਨਾ, ਕੋਈ ਚੀਜ਼ ਆਪਾਂ ਖਾਈਏ ਪੀਏ ਦੁੱਧ ਪੀਏ ਤਾਂ ਦੁੱਧ ਬੁੱਲਾਂ ਨੂੰ ਲੱਗ ਜਾਂਦਾ, ਫਿਰ ਆਪਾਂ ਚਲੋ ਕੋਲੀ ਕਰਦੇ ਹਾਂ ਸਾਫ਼ ਕਰ ਲੈਂਦੇ ਹਾਂ। ਇੰਨਾ ਕੁਛ ਪ੍ਰਤੱਖ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ ਮਾਤਾ ਤੂੰ ਤਾਂ ਸਾਰਾ ਕੁਛ ਹੀ ਮੰਗ ਲਿਆ। ਕਹਿੰਦੇ ਸੱਚੇ ਪਾਤਸ਼ਾਹ ਮੈਂ ਤੁਹਾਡਾ ਹੁਕਮ ਮੰਨਿਆ ਵੀ ਤੁਸੀਂ ਇੱਕ ਕਿਹਾ ਸੀ ਇੱਕ ਬੇਨਤੀ ਕਰੀ, ਮੈਂ ਇੱਕੋ ਹੀ ਬੇਨਤੀ ਕਰੀਏ ਸੱਚੇ ਪਾਤਸ਼ਾਹ, ਮੰਗ ਮੰਗਾ ਭਿੱਖਾਂ ਸੋਨੇ ਦੀ ਮਧਾਣੀ ਹੋਵੀ ਤੇ ਨੂੰਹ ਦੁੱਧ ਰਿੜਕਦੀ ਵੇਖਾਂ। ਨੂੰਹ ਤਾਂ ਹੁਣ ਤਾਂ ਉਹ ਜੇ ਪੁੱਤ ਹੋਵੇਗਾ ਪੁੱਤ ਵੀ ਮੰਗ ਲਿਆ। ਕਹਿੰਦੇ ਜਾ ਮਾਤਾ ਗੁਰੂ ਨਾਨਕ ਦੇ ਤੇਰੇ ਵਾਸਤੇ ਸੱਚਖੰਡ ਦੇ ਬੂਹੇ ਖੁੱਲ੍ਹੇ ਹੈ, ਜਾਂ ਜੋ ਕੁਛ ਮੰਗਿਆ ਤੈਨੂੰ ਤੂੰ ਸੁਣ ਕੇ ਆਈ ਸੀ, ਜੋ ਮੰਗ ਹੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਸਭੇ ਇੱਛਾ ਪੂਰੀ ਹੈ ਗੁਰੂ ਨਾਨਕ ਦਾ ਘਰ ਤਾਂ ਭਾਈ, ਇੱਛਾ ਪੂਰਕ ਸਰਬ ਸੁਖਦਾਤਾ, ਹਰ ਜਾਂ ਕੈ ਬਸ ਹੈ ਕਾਮ ਤੇ ਨਾ, ਸਾਰੀਆਂ ਇੱਛਾ ਪੂਰੀਆਂ ਹੁੰਦੀਆਂ। ਸਾਧ ਸੰਗਤ ਜੀ ਆਪਾਂ ਜ਼ਰੂਰ, ਮੂੰ ਤਾਂ ਬਹੁਤ ਆਪ ਮਾਈ ਭਾਈ ਭਾਗਾਂ ਵਾਲੇ ਭਾਈ ਜਿੰਨੇ ਵੀ ਆਏ ਹੋ ਸ਼ਰਧਾ ਨੇ ਆਏ ਹੋ, ਨਹੀਂ ਕੌਣ ਆਉਂਦਾ ਘਰ ਦੇ ਕੰਮ ਛੱਡ ਕੇ ਆਰਾਮ ਛੱਡ ਕੇ। ਕਿੰਨੇ ਧੰਦੇ ਹੁੰਦੇ ਸਨ, ਬਥੇਰੀਆਂ ਰੁਕਾਵਟਾਂ ਹੁੰਦੀਆਂ। ਜਿੰਨੀ ਵੀ ਸੰਗਤ ਆਈ ਹੈ ਬਹੁਤ ਭਾਗਾਂ ਵਾਲੇ ਭਾਈ, ਬਹੁਤ ਕਰਮ ਚੰਗੇ ਆ। ਇੱਕ ਬਾਬਾ ਜੀ ਹੋਰ ਵਚਨ ਕਰਦੇ ਸੀ ਭਾਈ, ਜਿਹਨਾਂ ਦੇ ਪਿਛਲੇ ਜਨਮਾਂ ਦੇ ਭਾਗ ਹੁੰਦੇ ਆ ਨਾ ਉਹੀ ਜਾਂਦਾ ਹੈ ਬੈਂਕ 'ਚ, ਉਹੀ ਜਾਊ ਜਿਹਦਾ ਅਕਾਊਂਟ ਹੋਵੇਗਾ। ਨਹੀਂ ਬੈਂਕ ਵਾਲੇ ਕਹਿੰਦੇ ਜਾਓ, ਰਸ਼ ਕਿਉਂ ਕਰਿਆ ਭਾਈ ਬੈਂਕਾਂ 'ਚ? ਪਤਾ ਕਿੰਨਾ ਰਸ਼ ਹੁੰਦਾ ਜੇ ਪੈਸੇ ਜਮ੍ਹਾਂ ਕਰਾਉਣ ਵਾਲਿਆਂ ਦੇ। ਜਿਹਦਾ ਬੈਂਕ 'ਚ ਅਕਾਊਂਟ ਨਹੀਂ ਉਹਨੂੰ ਬੈਂਕ 'ਚ ਨਹੀਂ ਵਿਖਾਣ ਦਿੰਦੇ ਬੈਂਕ ਵਾਲੇ ਵੀ ਤੂੰ ਕਾਹਤੋਂ ਆਇਆ, ਤੇਰਾ ਅਕਾਊਂਟ ਹੀ ਹੈ ਨਹੀਂ। ਆਪਣਾ ਅਕਾਊਂਟ ਹੈਗਾ ਇੱਥੇ ਤਾਂ ਆਇਆ ਭਾਈ, ਬਿਨਾਂ ਅਕਾਊਂਟ ਤੋਂ ਬੈਂਕ ਵਾਲੇ ਨਹੀਂ ਵਾੜਨ ਦਿੰਦੇ ਅੱਜ ਕੱਲ੍ਹ। ਜਿਹਦਾ ਅਕਾਊਂਟ ਹੁੰਦਾ ਉਹ ਕਹਿੰਦਾ ਮੈਂ ਪੈਸੇ ਜਮ੍ਹਾਂ ਕਰਾਉਣੇ ਜਾਂ ਕਢਾਉਣੇ, ਉਹ ਤਾਂ ਉਹਨੂੰ ਥੋੜ੍ਹੀ ਰੋਕ ਸਕਦੇ।
ਤੇ ਜਿਹਦਾ ਬੈਂਕ ਚ ਅਕਾਊਂਟ ਹੀ ਨਹੀਂ ਉਹਨੂੰ ਤਾਂ ਫਿਰ ਦਰਨ ਬੈਂਕ ਚ ਕਿਉਂ ਕਹਿਣਗੇ ਤੂੰ ਰਸ਼ ਕਾਹਨੂੰ ਕਰੇ ਕੁਰਸੀ ਮੱਲੀ ਬੈਠੇ ਕੋਈ ਹੋਰ ਬੈਠੇ ਬਜ਼ੁਰਗ ਆਓ ਸਾਡਾ ਵੀ ਅਕਾਊਂਟ ਖੁੱਲਿਆ ਹੋਇਆ ਤਾਂ ਐਂ ਤਾਂ ਕਹਿਤਾ ਹਰ ਕੀਰਤ ਹੈ ਸਾਧ ਸੰਗਤ ਸਿਰ ਕਰਮਨ ਕੇ ਕਰਮਾਂ ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲੈਣਾ ਪ੍ਰਭ ਮਿਲਵੇ ਕੋ ਪੂਰਬ ਕਰਮ ਅੰਕੁਰ ਜਾਉ ਪ੍ਰਗਟਿਓ ਭੇਟਿਓ ਪੁਰਖ ਰਸਕ ਬੈਰਾਗੀ ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਨ ਆਓ ਭਾਈ ਭਾਗਾਂ ਵਾਲੀ ਸੰਗਤ ਬਹੁਤ ਬਸ ਨਾਮ ਜਪੋ ਸੇਵਾ ਅਤੇ ਸਿਮਨ ਕਰੋ ਆਪਣਾ ਜੀਵਨ ਸਫਲ ਕਰੀਏ ਬਸ ਸਤਿਗੁਰਾਂ ਦਾ ਜਿਹੜਾ ਹੁਕਮ ਹੈ ਨਾ ਇਹ ਜਿਹੜਾ ਜਨਮ ਹੈ ਨਾ ਬਹੁਤ ਪਤਾ ਨਹੀਂ ਕਿੰਨੇ ਚਿਰ ਬਾਅਦ ਮਿਲਿਆ ਅਤੇ ਇਹਨੂੰ ਸਫਲ ਕਰਨਾ ਸਤਿਗੁਰੂ ਜੀ ਨੇ ਤਾਂ ਬਿਲਕੁਲ ਐਨ ਦਰਗਾਹੀ ਮੋਹਰ ਲਾਤੀ ਭਈ ਪ੍ਰਾਪਤ ਮਾਨੁੱਖ ਦੇਹੋਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ ਹੈ ਬਸ ਆਹ ਵਾਰੀ ਉਦੋਂ ਬਾਅਦ ਵਾਰੀ ਹੈ ਹੀ ਨਹੀਂ ਆਪਾਂ ਦੇਖਦੇ ਹਾਂ ਏਅਰਪੋਰਟ 'ਤੇ ਵੀ ਜਾਂਦੇ ਹਾਂ ਬੈਂਕਾਂ 'ਚ ਵੀ ਜਾਂਦੇ ਹਾਂ ਸਟੋਰਾਂ 'ਤੇ ਵੀ ਜਾਂਦੇ ਹਾਂ ਲਾਈਨਾਂ ਲੱਗਦੀਆਂ ਨਾ ਅਤੇ ਜਿਹਦੀ ਲਾਈਨ ਖੁੰਝ ਜਾਵੇ ਅਤੇ ਮੁੜ ਕੇ ਫਿਰ ਵਾਰੀ ਆਉਂਦੀ ਹੈ ਇਸ ਵਾਸਤੇ ਗੁਰੂ ਸਾਹਿਬ ਲੈਂਦਾ ਗੁਰੂ ਅਰਜਨ ਦੇਵ ਮਹਾਰਾਜ ਮੋਹ ਲੱਗ ਵੀ ਆਹ ਸਮਾਂ ਭਾਈ ਹੋਰ ਸਮਾਂ ਹੈ ਹੀ ਨਹੀਂ ਬਸ ਆਹ ਬਚਨ ਯਾਦ ਕਰ ਲਓ ਇਹ ਮੇਰਾ ਬਚਨ ਨਹੀਂ ਗੁਰੂ ਅਰਜਨ ਸਾਹਿਬ ਦਾ ਮੁਖਾਰ ਬੰਦਾ ਭਈ ਪ੍ਰਾਪਤ ਮਾਨੁੱਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਬਸ ਆਹ ਸਮਾਂ ਭਾਈ ਇਹਨੂੰ ਮਿਲ ਗਈ ਆਪਾਂ ਮਿਲਾਂਗੇ ਤਾਂ ਜੇ ਆਪਾਂ ਭਾਈ ਗੁਰੂ ਦਾ ਬਚਨ ਮੰਨਾਂਗੇ ਸਤਿਗੁਰੂ ਜੀ ਸਾਨੂੰ ਜੋੜਦੇ ਆ ਅਤੇ ਹੁਣ ਆਪਾਂ ਹਰ ਜਸ ਲਾ ਕੇ ਹੁਕਮਨਾਵਾਂ ਅਤੇ ਮਹੀਨਾ ਸਰਵਣ ਕਰਨਾ ਸੇਵਾ ਕਰਿਓ ਚੰਬਲ ਦੀ ਸੇਵਾ ਕਰਕੇ ਜਾਇਆ ਕਰੋ ਭਾਈ ਕਰਦੇ ਹਾਂ ਬਹੁਤ ਵੈਸੇ ਤਾਂ ਸੰਗਤਾਂ ਵੱਲੋਂ ਬਹੁਤ ਕਿਰਪਾ ਪੂਰਨਮਾਸ਼ੀ 4 ਜੂਨ ਦੀ ਹੈਗੀ ਆ ਅਤੇ 23 ਦਾ ਗੁਰਪੁਰਬ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਪਰ ਆਪਾਂ 28 ਨੂੰ ਮਨਾਉਣਾ ਭਾਈ ਜੇ ਕਿਸੇ ਮਾਈ ਭਾਈ ਨੇ ਸ਼ਰਧਾ ਹੋਵੇ ਕੋਈ ਖੰਡ ਪਾਠ ਰਖਾਉਣਾ ਹੋਵੇ ਪਾਠ ਫਿਰ ਭਾਈ ਦੱਸ ਦੇਣਾ ਸੇਵਾਦਾਰ ਨੂੰ ਨਹੀਂ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾਂਗੇ 3 ਦਿਨ ਸੁਖਮਨੀ ਸਾਹਿਬ ਬਾਣੀ ਗੁਰੂ ਅਰਜਨ ਸਾਹਿਬ ਦੀ ਹੈ ਸੁੱਖ ਦੇਣ ਵਾਲੀ ਸੁਖਮਨੀ ਸੁੱਖ ਅੰਮ੍ਰਿਤ ਪ੍ਰਭ ਨਾਮ ਅਤੇ ਭਗਤ ਜਨਾ ਕਹਿ ਮਨ ਵਿਸਰਾਮ ਇਹ ਆਪਾਂ 28 ਨੂੰ ਐਤਵਾਰ ਆਏ ਹੁਣ 21 ਨੂੰ ਐਤਵਾਰ ਆਉਣਾ ਉਦੋਂ ਅਗਲੇ ਹਫ਼ਤੇ ਆਪਾਂ ਗੁਰੂ 23 ਦਾ ਹੈਗਾ ਗੁਰਪੁਰਬ ਅਤੇ ਨਾਲੇ ਭਾਈ ਗੁਰਦੁਆਰਾ 27 ਤਰੀਕ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਵੇਗਾ ਸਕਰੀਨ 'ਤੇ ਵੀ ਆਉਂਦਾ ਹੈ ਅਤੇ ਗੁਰਦੁਆਰਾ ਟਾਰਨੇਟ ਉੱਥੇ 9 ਵਜੇ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਟਾਰਨੇਟ ਗੁਰਦੁਆਰਾ ਜਿਸ ਮਾਈ ਭਾਈ ਨੂੰ ਭਾਈ ਅੰਮ੍ਰਿਤ ਛਕਣਾ ਜ਼ਰੂਰ ਪਹੁੰਚੋ ਬਲਕਿ ਬੇਨਤੀ ਹੈ ਨਿਮਰਤਾ ਸਾਹਿਤ ਜ਼ਰੂਰ ਅੰਮ੍ਰਿਤ ਛਕੋ ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸਹੇਲਾ ਸੰਗਤ ਕੀਨੀ ਖਾਲਸਾ ਮਨਮੁਖੀ ਦਹੇਲਾ ਅਤੇ ਵਾਹਾ ਵਾਹਾ ਗੋਬਿੰਦ ਸਿੰਘ ਆਪੇ ਗੁਰਚੇਲਾ ਜ਼ਰੂਰ ਭਾਈ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਦਾਸ ਕਰਦਾ ਬਾਬਾ ਜੀ ਦਾ ਬਖਸ਼ਿਆ ਹੋਇਆ 6:30 ਭਾਈ ਜਿਸ ਮਾਈ ਭਾਈ ਨੇ ਆਪਣੀ ਕੋਈ ਇੱਛਾ ਪੂਰੀ ਕਰਨੀ ਹੈ ਉਹ ਆਸ਼ਾ ਦੀ ਵਾਰ ਨੇ ਪੂਰੀ ਕਰਨੀ ਹੈ ਮੈਂ ਨਹੀਂ ਕਰਨੀ ਮੈਂ ਤਾਂ ਹਾਜ਼ਰੀ ਭਰਨੀ ਆ ਬਾਬਾ ਜੀ ਦੀ ਬਖਸ਼ੀ ਹੋਈ ਦਾਤ ਕੀਰਤਨ ਬਖਸ਼ਿਆ ਬਾਬਾ ਜੀ ਨੇ ਸਾਨੂੰ ਬਹੁਤ ਵੱਡੀ ਕਿਰਪਾ ਕੀਤੀ ਹੈ ਕਿਉਂਕਿ ਇਹ ਦਾਤਾਂ ਮਹਾਂਪੁਰਖ ਦੇ ਸਕਦੇ ਪਏ ਸੰਤਨ ਹੱਥ ਰਾਖੀ ਪੂੰਜੀ ਅਨਹਤ ਬਾਣੀ ਪੂੰਜੀ ਅਤੇ ਸੰਤਨ ਹੱਥ ਰਾਖੀ ਇਹ ਕੁੰਜੀ ਮਹਾਂਪੁਰਖਾਂ ਕੋਲ ਆ ਮਹਾਂਪੁਰਖ ਹੀ ਨਾਮ ਜਪਾ ਸਕਦੇ ਆ ਆਪਾਂ ਕਿੱਥੇ ਜਪ ਸਕਦੇ ਹਾਂ ਇਹ ਤਾਂ ਉਹਨਾਂ ਦੀ ਕਿਰਪਾ ਤਾਂ ਕਹਿਤਾ ਕਬੀਰ ਸੇਵਾ ਕੋ ਦੋਏ ਭਲੇ ਏਕ ਸੰਤ ਇੱਕ ਰਾਮ ਰਾਮ ਜੋ ਦਾਤਾ ਮੁਕਤ ਕੋ ਅਤੇ ਸੰਤ ਜਪਾਵੈ ਨਾਮ ਬਸ ਸੰਤ ਦਾ ਕੋਈ ਚੋਲੇ ਪਾਉਣ ਦਾ ਨਾਮ ਸੰਤ ਨਹੀਂ ਜਿਹੜਾ ਜਪਦਾ ਅਤੇ ਜਪਾਉਂਦਾ ਸੰਤ ਉਹੀ ਹੈ ਤੁਸੀਂ ਵੀ ਸੰਤ ਬਣ ਸਕਦੇ ਹੋ ਜੇ ਜਪੋਗੇ ਅਤੇ ਜਪਾਵੋਗੇ ਆਪਣੇ ਬੱਚਿਆਂ ਨੂੰ ਤੁਸੀਂ ਵੀ ਸੰਤ ਹੀ ਹੋ ਭਾਈ
ਨਾਮ ਜਪਾਉਣ ਵਾਲਾ ਸੰਤ ਹੈ ਕੋਈ ਚੋਲੇ ਚਾਹ ਕਿਰਪਾਨਾਂ ਪਾ ਕੇ ਜਾਂ ਨੀਲੀਆਂ ਪੱਗਾਂ ਬੰਨ ਕੇ ਨਹੀਂ ਕੋਈ ਸੰਤ ਬਣ ਸਕਦਾ। ਗੁਣਾ ਕਰਕੇ ਸੰਤ ਆ ਭਾਈ। ਆਓ ਆਪਾਂ ਹੁਣ ਹਰ ਜਸ ਲਾ ਕੇ ਸਤਿਗੁਰਾਂ ਦਾ ਹੁਕਮ ਨਾਵਾਂ ਅਤੇ ਫਿਰ ਆਪਾਂ ਅੱਜ ਦਾ ਜਿਹੜਾ ਮਹੀਨਾ ਉਹ ਸਰਵਣ ਕਰਨਾ ਹੈ। ਮੈਨੂੰ ਤਾਂ ਯਾਦ ਹੈ ਪਰ ਮੈਂ ਕਹਿੰਦਾ ਗੁਰੂ ਸਾਹਿਬ ਦੇ ਮੁਖਾਰਬਿੰਦ ਤੋਂ ਸੁਣੀਏ ਆਪਾਂ ਆਪਣਾ ਆਹ ਮਹੀਨਾ ਚੜ੍ਹਦੀ ਕਲਾ 'ਚ ਬਤੀਤ ਹੋਵੇਗਾ ਭਾਈ। ਆਓ ਹੁਣ ਹਰ ਜਸ ਲਾ ਕੇ ਹੁਕਮਨਾਵਾਂ ਫਿਰ ਮਹੀਨਾ ਸਰਵਣ ਕਰਕੇ ਅਰਦਾਸ ਹੋਵੇਗੀ ਅਤੇ ਗੁਰੂ ਕਾ ਭਾਈ ਲੰਗਰ ਛਕ ਕੇ ਜਾਣਾ। ਹਰ ਜਸ ਗਾਇਓ ਸੰਤ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਕੋਟ ਜਨਮ ਕੇ ਦੁੱਖ ਗਵਾਇਓ ਕੋਟ ਜਨਮ ਕੇ ਦੁੱਖ ਗਵਾਇਓ ਜੋ ਚਾਹਿਤ ਸੋਈ ਮਨ ਪਾਇਓ ਜੋ ਚਾਹਿਤ ਸੋਈ ਮਨ ਪਾਇਓ ਹਰ ਕਿਰਪਾ ਹਰ ਨਾਮ ਜਵਾਇਓ ਹਰ ਕਿਰਪਾ ਹਰ ਨਾਮ ਜਵਾਇਓ ਹਰ ਸੂਤ ਹਰ ਨਾਮ ਵਧਾਈ ਹਰ ਸੂਤ ਹਰ ਨਾਮ ਵਧਾਈ ਗੁਰ ਬਲ ਸਾਧਨਾਂ ਸੰਮਤ ਪਾਈ ਗੁਰ ਬਲ ਸਾਧਨਾਂ ਪਾਰ ਬ੍ਰਹਮ ਚਿਤੇ ਆਇਆ ਸੋ ਕਰ ਦਈਏ ਵਸਾਇਆ ਸੁਖ ਸਾਗੁਰ ਗੁਰ ਪਾਇਆ ਤਾਂ ਸਹਿਸਾ ਸਗਲ ਮਿਟਾਇਆ ਜਿਤ ਪਾਰ ਬ੍ਰਹਮ ਚਿਤੇ ਆਇਆ ਸੋ ਕਰ ਦਈਏ ਵਸਾਇਆ ਸੁਖ ਸਾਗੁਰ ਗੁਰ ਪਾਇਆ ਤਾਂ ਸਹਿਸਾ ਸਗਲ ਮਿਟਾਇਆ ਹਰ ਕੇ ਨਾਮ ਕੀ ਵਡਿਆਈ ਆਠ ਪਹਿਰ ਗੁਣ ਗਾਈ ਗੁਰ ਪੂਰੇ ਤੇ ਪਾਈ ਰਹਾਉ ਪ੍ਰਭ ਕੀ ਆਕਥ ਕਹਾਣੀ ਜਨ ਬੋਲੇ ਅੰਮ੍ਰਿਤ ਬਾਣੀ ਨਾਨਕ ਦਾਸ ਬਖਾਣੀ ਗੁਰ ਪੂਰੇ ਤੇ ਜਾਣੀ ਰੱਬ ਕੀ ਆਕਥ ਕਹਾਣੀ ਜਨ ਬੋਲੇ ਅੰਮ੍ਰਿਤ ਬਾਣੀ ਨਾਨਕ ਦਾਸ ਬਖਾਣੀ ਗੁਰ ਪੂਰੇ ਤੇ ਜਾਣੀ ਸ੍ਰੀ ਵਾਹਿਗੁਰੂ ਜੀ ਬਾਰਾਂ ਮਾਝ ਮੰਗਲਾ ਪੰਜਵਾ ਘਰ ਚੌਥਾ ਇੱਕ ਓਂਕਾਰ ਸਤਿਗੁਰ ਪ੍ਰਸਾਦ ਹਰ ਜੇਠ ਜੁੜਨ ਦਾ ਲੋੜੀ ਹੈ ਜਿਸ ਅੱਗੇ ਸਭ ਨਿਵਾਨ ਹਰ ਸੱਜਣ ਦਾ ਵਣ ਲੱਗਿਆ ਕਿਸੇ ਨਦੀ ਬੰਨ ਹਰ ਜੇਠ ਜੁੜਨ ਦਾ ਲੋੜੀ ਹੈ ਜਿਸ ਅੱਗੇ ਸਭ ਨਿਵਾਨ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ ਮਾਣਕ ਮੋਤੀ ਉਨ ਪ੍ਰਭ ਉਨ ਲੱਗੈ ਨਾਹੀ ਸਨ ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ ਜੋ ਪ੍ਰਭ ਕੀਤੇ ਆਪਣੇ ਸੀ ਕਹੀਐ ਧਨ ਆਪਣ ਲਿਆ ਸੋ ਜੇ ਮਿਲੈ ਵਿਛੜ ਕਿਉ ਰੋਵਨ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ
ہر جیٹھ رنگیلا تس تھنی جس کا بھاگ متھن سادھو سنگ پراپتے نانک رنگ مانن ہر جیٹھ رنگیلا تس تھنی جس کا بھاگ متھن واہگرو جی کا خالصہ واہگرو جی کی فتح گرو چرنا چ براجمان گرو کی پیاری ساتھ سنگ جیو ستگرو جی دی بےانت کرپا بڑے بھاگاں والے بابا جی نے دسیا جس طرح کہ بینک دا کوئی اکاؤنٹ کھلیا ہوئے تاں ہی بینک چ قدم پان دندے نے ایتھے ستگرو دی کرپا نال جو بابا جی دی بخشش دا اکاؤنٹ ستگرو نے اپنی مہر بھریا کر کے کھولیا تاں ہی سارے ایتھے بیٹھے ہوئے ہیں ستگرو جی کرپا کرن وڈباگ سمائے سنگران دا دینے ستگرو کرپا کیتی ہے بابا جی دے امولک بچن سرون کرن نوں سبھاگ ملیا ہے سنتاں دے بچن جویں بابا جی نے بانی دے تھرو سنگتاں نوں دسنا کیتا ہے بھی سنتی نام جپاؤندے نے بڑا بھاگاں والا دن ہے سنگت جی دوہری خوشی ہے دوہری کرپا ہے نالے سنگران دے ستگرو دی کرپا ہے انہاں دی چھتر چھایا ہے تے بابا جی دے مولک بچن سرون کرن نوں ملے نے کرپا کرن ستگرو جی جس طرح بابا جی نے تن من دھن تے وی گل سنگتاں نال کدہ نام جپنا کرت کرنا ونڈ چھکنا ایک چھوٹے جے ٹاپک نوں بابا جی نے جویں دسیا ہے چمبل دی سیوا چل رہی ہے سنگت جی آپ جی نوں روز بینتی کردے ہاں تاں جو ساڈی وی سان دھن گرو ارجن صاحب جی دے مہاراج دے چرناں نال پہ جاوے ਸਤਿਗੁਰੂ ਦੀ ਕਿਰਪਾ ਨਾਲ ਤਿਲ ਫੁੱਲ ਜੋ ਦਿੱਤਾ ਸਤਿਗੁਰੂ ਨੇ ਉਹਦੇ ਵਿੱਚੋਂ ਹੀ ਸਤਿਗੁਰੂ ਦੇ ਚਰਨਾਂ ਦੀ ਸੇਵਾ ਹੁੰਦੀ ਹੈ ਕੋਈ ਕੋਈ ਕੋਲੋਂ ਪਿੱਛੋਂ ਕੋਈ ਨਹੀਂ ਲੈ ਕੇ ਆਇਆ ਅਤੇ ਨਾ ਇਹ ਗਾਂਹ ਕਿਸੇ ਨੇ ਕੁਝ ਲੈ ਕੇ ਜਾਣਾ ਹੈ ਇਹ ਨੰਗੇ ਆਏ ਨੰਗੇ ਜਾਣਾ ਹੈ ਬਿਲਕੁਲ ਸੱਚੀ ਗੱਲ ਹੈ ਨਾ ਕੋਈ ਲੈ ਕੇ ਆਇਆ ਹੈ ਕੋਈ ਪਿੱਛੋਂ ਜੋ ਆਇਆ ਉਹ ਆਪਣੇ ਕਰਮਾਂ ਨਾਲ ਲਿਖਾ ਕੇ ਲਿਆਇਆ ਹੈ ਅਤੇ ਉਹਨਾਂ ਕਰਮਾਂ ਦੇ ਆਸਰੇ ਉਹ ਦਾਨ ਪੁੰਨ ਕਰ ਰਿਹਾ ਹੈ ਸੇਵਾ ਸਿਮਰਨ ਕਰ ਰਿਹਾ ਹੈ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਜ਼ਰ ਨਿਹਾਲ ਜੇ ਇੱਥੇ ਆਣ ਕੇ ਨਾ ਕਰਮ ਬਣੇ ਤਾਂ ਦੱਸੋ ਸੰਗਤ ਜੀ ਕਿੱਥੇ ਬਣਨਗੇ ਮਾਈ ਭਿੱਖਾਂ ਦੀ ਆਪ ਜੀ ਨੇ ਸਾਖੀ ਸਰਵਣ ਕੀਤੀ ਬਾਬਾ ਜੀ ਤੋਂ ਮੰਗਣ ਦੀ ਇੱਕ ਬੇਨਤੀ ਦਾ ਢੰਗ ਪਰ ਬੇਨਤੀ ਜੇ ਬੇਨਤੀ ਸੰਗਤ ਨੂੰ ਕੀਤੀ ਜਾਂਦੀ ਹੈ ਤਾਂ ਇਹ ਵੀ ਇੱਕ ਕਿਰਪਾ ਹੈ ਜਿਹੜੀ ਅਸੀਂ ਮਾਇਆ ਸਤਿਗੁਰੂ ਦੇ ਹਜ਼ੂਰ ਭੇਟਾ ਕਰਦੇ ਹਾਂ ਨਾ ਕੋਈ ਦੇਣਾ ਨਹੀਂ ਕੋਈ ਦਾਨ ਨਹੀਂ ਅਸੀਂ ਕਰਦੇ ਸੰਗਤ ਜੀ ਇਹ ਸਤਿਗੁਰੂ ਦੇ ਚਰਨਾਂ 'ਚ ਭੇਟਾ ਕਰਦੇ ਹਾਂ ਅਸੀਂ ਦਾਨੀ ਥੋੜ੍ਹਾ ਅਸੀਂ ਦਾਨੀ ਤਾਂ ਸਤਿਗੁਰੂ ਦਾਤੇ ਦੇ ਸਤਿਗੁਰੂ ਨੇ ਅਸੀਂ ਦਾਨੀ ਨਹੀਂ ਅਸੀਂ ਤਾਂ ਸਿਰਫ ਭੇਟਾ ਕਰਦੇ ਹਾਂ ਸਤਿਗੁਰੂ ਜੀ ਦੇ ਫੁਰਮਾਨ ਨੇ ਸਤਿਗੁਰੂ ਅੱਗੇ ਸੀਸ ਭੇਟ ਦਿਓ ਜੇ ਸਤਿਗੁਰੂ ਸੱਚੇ ਭਾਵ ਹੈ ਸਿਰ ਭੇਟ ਕਰਨ ਦੀ ਗੱਲ ਹੋਈ ਹੈ ਧਨ ਤੇ ਟਿਕਦਾ ਹੈ ਕਿਉਂਕਿ ਇਹ ਕਰਮ ਭੂਮੀ ਇੱਥੇ ਤਨ ਮਨ ਧਨ ਦੀ ਸੇਵਾ ਹੈ ਸਤਿਗੁਰੂ ਕਿਰਪਾ ਕਰਨ ਇਹ ਜੋ ਸਤਿਗੁਰੂ ਜੀ ਦੀ ਬਖਸ਼ਿਸ਼ ਨਾਲ ਇਹ ਸੁਭਾਗ ਸੀ ਮੈਂ ਕੱਲ੍ਹ ਵੀ ਪਰਸੋਂ ਬੇਨਤੀ ਕੀਤੀ ਸੀ ਦੀਵਾਨ 'ਚ ਵੀ ਜੇ ਬਾਬਾ ਜੀ ਦਾ ਦੀਵਾਨ ਇੰਡੀਆ ਹੁੰਦੇ ਨਾ ਜਾਂ ਕਿਸੇ ਹੋਰ ਜਗ੍ਹਾ ਹੁੰਦੇ ਤਾਂ ਉੱਥੋਂ ਦੀ ਸੰਗਤ ਨੂੰ ਸੇਵਾ ਮਿਲਣੀ ਸੀ ਚੰਬਲ ਦੀ ਸਾਨੂੰ ਨਹੀਂ ਸੀ ਮਿਲਦੀ ਹੈ ਸਾਨੂੰ ਅਸੀਂ ਪੋਸਟਰ ਲੱਗ ਜਾਣੇ ਸੀ ਥੋੜ੍ਹੀ ਬਹੁਤੀ ਅਸੀਂ ਵੀ ਢਿੱਲੀ ਜੀ ਬੇਨਤੀ ਕਰਨੀ ਸੀ ਸੇਵਕਾਂ ਨੇ ਵੀ ਸੰਗਤ ਜੀ ਚੰਬਲ ਦੀ ਸੇਵਾ ਸੇਵਾ ਦਿਓ ਪਰ ਜੋ ਬਾਬਾ ਜੀ ਦੀ ਪ੍ਰੈਜੈਂਸ ਜੋ ਇਹ ਸਾਨੂੰ ਇਹ ਸੱਦਾ ਮਿਲਦਾ ਹੈ ਨਾ ਕਿਸੇ ਵੀ ਇਨਵੀਟੇਸ਼ਨ ਨਹੀਂ ਮਿਲਦੀ ਕਈ ਵਾਰੀ ਕਿਸੇ ਦੇ ਪ੍ਰੋਗਰਾਮ ਦੀ ਹੁਣ ਇਨਵੀਟੇਸ਼ਨ ਇੱਕ ਹੁੰਦੀ ਕਾਰਡ ਆਉਣਾ ਕਰੇ ਵਿਆਹ 'ਤੇ ਜਾਣਾ ਫਿਰ ਕਿੰਨੀ ਤਿਆਰੀ ਕਰੇਗੀ ਅਤੇ ਜੇ ਕੋਈ ਐਵੇਂ ਕਹਿ ਦੇ ਜੀ ਆਇਆ ਜੀ ਸਾਡੇ ਘਰ ਅਗਲਾ ਕਹਿੰਦਾ ਕੋਈ ਗੱਲ ਨਹੀਂ ਠੀਕ ਇਹਨੇ ਕਿਹੜਾ ਢੰਗ ਨਾਲ ਸੱਦਿਆ ਇਹ ਸੱਦਾ ਹੀ ਸੰਗਤ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਸਾਂਝ ਪਾਉਣ ਵਾਸਤੇ ਚੰਬਲ ਦਾ ਆਪ ਜੀ ਨੂੰ ਰੋਜ਼ ਇਤਿਹਾਸ ਸੁਣਦੇ ਹੋ ਇਹ ਗੁਰੂ ਘਰ ਵਿੱਚ ਸਤਿਗੁਰੂ ਜੀ ਦੇ ਬਚਨ ਵਰਤ ਰਹੇ ਨੇ ਜੋ ਕੋਟ ਦੇ 12-18 ਕਿਸਮਾਂ 'ਚ ਕਿਸਮ ਚੰਬਲ ਹੈ ਇੱਕ ਇੱਕ ਤਰ੍ਹਾਂ ਦਾ ਸਕਿਨ ਦੀ ਬੜੀ ਭਿਆਨਕ ਬਿਮਾਰੀ ਹੈ ਅਜੇ ਡਾਕਟਰਾਂ ਕੋਲ ਇਲਾਜ ਨਹੀਂ ਹੈ ਇਹਦਾ ਸਾਇੰਸ ਕੋਲ ਇਲਾਜ ਨਹੀਂ ਜਿਵੇਂ ਕੈਂਸਰ ਦਾ ਕੋਈ ਇਲਾਜ ਨਹੀਂ ਇਹਦਾ ਵੀ ਕੋਈ ਇਲਾਜ ਨਹੀਂ ਪਰ ਗੁਰੂ ਅਰਜਨ ਸਾਹਿਬ ਜੀ ਇਲਾਜ ਕਰਦੇ ਨੇ ਉਹਨਾਂ ਦੇ ਬਚਨਾਂ ਦਾ ਇਲਾਜ ਹੋ ਰਿਹਾ ਹੈ ਇਹ ਉਸ ਗੁਰੂ ਘਰੇ ਦੀਵਾਨ ਹਾਲ ਦੀ ਸੇਵਾ ਵਾਸਤੇ ਜੋ ਸੇਵਾ ਇਕੱਠੀ ਕਰ ਰਹੇ ਸਾਰੀ ਸੇਵਾ ਉੱਥੇ ਪਹੁੰਚ ਰਹੀ ਹੈ ਸੰਗਤ ਜੀ ਸਤਿਗੁਰੂ ਕਿਰਪਾ ਕਰਨ ਟੋਕਰੀ ਰੱਖੀਏ ਆਪ ਜੀ ਜ਼ਰੂਰ ਦਿਲ ਫੁੱਲ ਭੇਟਾ ਜੋ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਉਹਦੀ ਬਖਸ਼ਿਸ਼ 'ਚੋਂ ਹੀ ਉਹਦਾ ਧੰਨਵਾਦ ਹੈ ਆਪਣੇ ਪਿਓ ਦੇ ਨਾਲ ਲਾਡ ਲੜਾਇਆ ਜਿੱਦਾਂ ਇੱਕ ਐਗਜ਼ਾਮਪਲ ਹੀ ਹੈ ਸੰਗਤ ਜੀ ਜਿਵੇਂ ਇੱਕ ਬਾਪ ਆਪਣੇ ਘਰ ਫਲ ਫਰੂਟ ਲੈ ਕੇ ਆਉਂਦਾ ਆਪਣੇ ਬੱਚਿਆਂ ਵਾਸਤੇ ਅਤੇ ਬੱਚਾ ਉਹਨੂੰ ਟੁੱਟ ਕੇ ਖਾਣ ਨੂੰ ਪੈ ਜਾਵੇ ਤਾਂ ਠੀਕ ਹੈ ਪਿਤਾ ਲੈ ਕੇ ਆਇਆ ਪਰ ਜੇ ਉਹੀ ਬੱਚਾ ਉਹਦੇ ਵਿੱਚੋਂ ਇੱਕ ਫਰੂਟ ਦੀ ਸੇਬ ਲੈ ਕੇ ਕਹੇ ਪਾਪਾ ਤੁਸੀਂ ਵੀ ਖਾਓ
ਪਿਓ ਲੈ ਕੇ ਤੇ ਬੱਚਿਆਂ ਵਾਸਤੇ ਆਇਆ ਪਰ ਪਿਓ ਨੂੰ ਉਹਦਾ ਲਾਡ ਆਏਗਾ ਮੇਰਾ ਪੁੱਤ ਬੜਾ ਸਿਆਣਾ ਮੈਨੂੰ ਆਫਰ ਕੀਤਾ ਸਤਿਗੁਰੂ ਦੇ ਦਿੱਤੇ ਚੋਂ ਅੱਗੇ ਦੇਣਾ ਸੰਗਤ ਜੀ ਆਪ ਕਿਹੜਾ ਕੋਈ ਪ੍ਰਿੰਟਿੰਗ ਪ੍ਰੈਸ ਲਾ ਕੇ ਲੈ ਕੇ ਆਏ ਜਾਂ ਪ੍ਰਿੰਟਿੰਗ ਪ੍ਰੈਸ ਲੱਗੀ ਇਹ ਸਤਿਗੁਰੂ ਦੀ ਕਿਰਪਾ ਹੈ ਇੱਦਾਂ ਹੀ ਬੈਂਕ 'ਚ ਅਕਾਊਂਟ ਖੁੱਲ੍ਹਦੇ ਜਿਨ੍ਹਾਂ ਦੇ ਨਹੀਂ ਖੁੱਲ੍ਹੇ ਖੁਲਾ ਲਈਏ ਇਹ ਬੈਂਕ ਇੱਥੋਂ ਹੀ ਇਹੀ ਬੈਂਕ ਪਹਿਲਾਂ ਚੱਲਦਾ ਸੀ ਇਹੀ ਬੈਂਕ ਹੁਣ ਬੈਂਕ ਦਾ ਖਾਤਾ ਅੱਗੇ ਕੋਈ ਪੈਸੇ ਡਿਪੋਜ਼ਿਟ ਕਰੀਏ ਕਰਮਾਂ ਦੇ ਕਿ ਸਤਿਗੁਰੂ ਕਿਰਪਾ ਕਰਨ ਆਪ ਜੀ ਨੂੰ ਬੇਨਤੀ ਹੈ ਇਸੇ ਤਰ੍ਹਾਂ ਹੀ ਜੋ ਬਾਬਾ ਜੀ ਨੇ ਬੇਨਤੀਆਂ ਕੀਤੀਆਂ ਅੱਗੇ 28 ਤਰੀਕ ਨੂੰ ਸਤਿਗੁਰੂ ਪਾਤਸ਼ਾਹ ਜੀ ਦੇ ਸ਼੍ਰੀ ਪੁਰਬ ਮਨਾਏ ਜਾਣਗੇ ਸ਼੍ਰੀ ਅਖੰਡ ਸਾਹਿਬ ਜੀ ਦੀ ਜੇ ਕਿਸੇ ਪਰਿਵਾਰ ਨੇ ਸੇਵਾ ਲੈਣੀ ਹੋਏ ਤਾਂ ਸੇਵਕਾਂ ਨੂੰ ਮਿਲ ਕੇ ਆਪਣਾ ਨਾਂ ਲਿਖਾਇਓ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆਓ ਸਤਿਗੁਰੂ ਪਾਸ ਬੇਨਤੀ ਕਰੀਏ ਛੁੱਟੀਆਂ ਪ੍ਰਾਪਤ ਕਰੀਏ ਦੁੱਧ ਆਗ ਦਾਸ ਹਮਾਰੀ ਸਭ ਤੇਰਾ ਵਾਹਿਗੁਰੂ ਕਹੋ ਨਾਨਕ ਸਭ ਤੇਰੀ ਵਡਿਆਈ ਮੇਰਾ ਵਾਹਿਗੁਰੂ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਮੇਰਾ ਵਾਹਿਗੁਰੂ ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਤਰਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ ਹੇ ਅਕਾਲ ਪੁਰਖ ਅੰਤਰ ਜਾਮੀ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਮਿਹਰਬਾਨ ਬਾਬਾ ਜੀ ਆਪ ਜੀ ਦੇ ਹਜ਼ੂਰ ਬੇਨਤੀ ਹੈ ਆਪ ਜੀ ਦੇ ਸੋਹਣੇ ਸਰੂਪ ਦੀ ਸੇਵਾ ਹੋਈ ਆਪ ਜੀ ਦੀ ਸੋਹਣੀ ਹੁੰਦਰ ਵਿੱਚ ਆਈ ਤਿਆਰ ਆਪ ਜੀ ਆਪਣੇ ਸੋਹਣੇ ਚੁਕਾਟਨਾ ਤੇ ਵਿਰਾਜਮਾਨ ਹੋਵੋ ਸੰਗਤਾਂ ਨੂੰ ਖੁਸ਼ੀਆਂ ਬਖਸ਼ੋ ਸਰਬ ਭੁਲਾ ਮਾਫ ਕਰੋ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਧੰਨ ਗੁਰੂ ਧੰਨ ਗੁਰੂ ਕੀਆਂ ਸੰਗਤਾਂ ਜੀ ਆਇਆਂ ਨੂੰ ਪਿਆਰਿਓ ਚਲੋ ਭਾਈ ਦਰਸ਼ਨ ਮੇਲਾ ਕਰਕੇ ਸਤਨਾਮ ਦਾ ਜਾਪ ਕਰਦੇ ਹੋਏ ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ